जस टीवी देख रहे हो तुसीं, मैं केपी सिंह, तुहाडा स्वागत करदा। जदों कोई फिल्म रिलीज़ हुंदी है तां उहदी चर्चा अक्सर न्यूज़ चैनल्स विच घट हुंदी है, क्योंकि कली कली इंटरव्यू की जाती हैगी। जदों डिबेट करन दा मतलब शुरू हो जाता, मतलब फिल्म विच कुछ ना कुछ विवाद हैगा जां विवाद क्रिएट किया जा रहा हैगा। इहो जिही एक होर फिल्म आ गई है पर्दे ते, रिलीज़ हो चुकी है, द एक्सीडेंटल प्राइम मिनिस्टर। इस फिल्म का जदों पोस्टर रिलीज़ हुंदा, जदों फिल्म का प्रोमो रिलीज़ हुंदा, उस तो बाद ही विवाद शुरू हो जाता है। कांग्रेस कहती है भारतीय जनता पार्टी जानबुझ के प्रोपेगेंडा अपना रही है कि है। बहुत सारे सवाल है कि है, तो इन्होंने सवालों के जवाब लेने लाजमी है कि है कि पर्दा तय करता है PM का कद। सवाल इस करके है क्योंकि जदों पर्दे जरिए जिहड़ा एक इंटरटेनमेंट का जरिया है, उस जरिए जो पॉलिटिक्स होने लग पे, फिर सवाल खड़े होंगे है किहड़ा पर्दा जिहड़ा वह तय करता है PM का कद। एक के बाद दूसरा करप्शन स्कैंडल, इस माहौल में राहुल कैसे टेक ओवर कर सकता है? फिल्मी पर्दे का सच अज बहस क्यों कर रहे हैं? बहस इसका करके अगर रिलीज़ हुई फिल्म द एक्सीडेंटल प्राइम मिनिस्टर का विरोध से समर्थन दो पास जारी है। अदालत दी अपरूह तक ये फिल्म का मामला पहुंचा सी, कई थाई रोक लगाने की मांग की गई सी, पर पटीशन्स बहुत थावां ते खारिज भी हुई है। तो हाले कि उम्मीद की जा रही है कि दोबारा फिर पटीशन आयोजित पैणगियां, क्योंकि मांग लगातार बरकरार हैगी है। संजय बारू की लिखी किताब से फिल्म के आधार होने का दावा किया जा रहा, तो साबका प्रधानमंत्री मनमोहन सिंह के मीडिया सलाहकार रहे हैं संजय बारू। फिल्म में अनुपम खेर ने निभाया डॉक्टर मनमोहन सिंह का करतार। पंजाब के वख-वख शहरों में फिल्म के खिलाफ कांग्रेस ने मुजाहरा किया है, हालांकि फिल्म की पाबंदी की मांग की जा रही हैगी। सरकार वालों कोई यहोजा फैसला नहीं आया, पर फिर भी प्रदर्शन किया जा रहा, मुजाहरे किए जा रहे। डॉक्टर मनमोहन सिंह कमजोर तो सोनिया गांधी ना पक्षी करदार वजों विखाया, यह मुजाहरा करी दावा कर रहा। सवाल क्यों पुछांगे? सवाल असं यह पुछांगे फिल्मों वाली पॉलिटिक्स देश में कौन एक्सीडेंटल ड्रामा विखा रही है? इस सवाल से असं बहस करांगे। पैनल साडा मौजूद है, उन्होंने तारुफ करा रहा। सुरजीत सिंह स्वैच कांग्रेस की नुमाइंदगी करते हैं, कांग्रेस के बुला रहे सुरजीत सिंह स्वैच, तुहाडा बहुत स्वागत है। श्रोमणी अकाली दल का बुलारे हजे इतने पहुंचने, जो आ जाएंगे उन्होंने भी स्वागत करा। भारतीय जनता पार्टी का कोई बुलारा पहुँच नहीं सकता, इस करके श्रोमणी अकाली दल ने सद्या, क्योंकि भारतीय जनता पार्टी अपने बैठकों के बिजी है दिल्ली के। फैरी सोफत आम आदमी पार्टी के बुलारे, फैरी सोफत जी तुहाडा बहुत स्वागत है। बलवंत कौर ने फिल्म क्रिटिक ने तो सोशल क्रिटिक भी ने, चंगा लिखते हैं सोशल मीडिया से, इस करके इन्होंने इतने सद्या है, फिल्मों बारे चंकी समझ रखते हैं। बलवंत कौर ने तुहाडा बहुत स्वागत है। दर्शन औलख अपने आप में बहुत बड़ा नाम है, दर्शन औलख एक्टर प्रोड्यूसर ने, अक्सर इन्होंने फिल्मों के पुलिस वाले रोल ज़्यादा किए, पुलिस की वर्दी ज़्यादा पाई है, तो सियासत की वर्दी पता नहीं इन्होंने कभी पाई कि नहीं पाई, पर हूँ सियासी वर्दी से सवाल हो रहा है, इस करके दर्शन औलख को सद्या, क्योंकि इन्हों तजर्बा बड़ा वड्डा है, बॉलीवुड बॉलीवुड तो हॉलीवुड तक का तजर्बा है, वो सारे तजर्बे समझने की कोशिश करेंगे फिल्म कर दी की है। दर्शन औलख साहब पहला सवाल तुम्हें ही कर लेना मैं, दर्शन औलख साहब फिल्मी पर्दे नूं वरत्या जा रहा, यह सवाल जायज है या नहीं? बिल्कुल जायज है वरत्या जा रहा। फिल्मी पर्दा एक ऐसी चीज है, क्योंकि लोगों जो यूथ है वह सूत्रधार है जी फिल्मी पर्दा इस टाइम, क्योंकि तुम सारा दिन मोबाइल से देख रहे हो, टीवी पर देख रहे हो, सिनेमे देख रहे हो, सारा कुछ पर्दा ही इस टाइम सूत्रधार बनया हुआ जी। 100% ਤੁਹਾਡੀ ਗੱਲ, ਇੱਕ ਪਰਦਾ ਦੇਖਦੇ ਆ ਇੱਕ ਪਰਦਾ ਪਿੱਛੇ ਹੁੰਦਾ, ਹਾਂ ਦੋ ਪਰਦੇ, ਦੋ ਪਰਦੇ ਆ ਨਾ, ਹਾਂ ਜੀ ਹਾਂ, ਤੇ ਫਿਰ ਦੇਖਦਾ ਇੱਕ ਪਰਦਾ ਦੇਖਦਾ ਇੱਕ, ਦੂਜਾ ਪਰਦਾ ਕੌਣ ਦੱਸੂਗਾ? ਦੂਜਾ ਪਰਦਾ ਕਾਂਗਰਸ ਵਾਲੇ ਦੱਸ ਰਹੇ, ਦੂਜਾ ਪਰਦਾ ਤਾਂ ਹੁਣ ਦੇਖੋ ਜੀ, ਜਿਹੜੇ ਸਿਆਸੀ ਲੋਕ ਇਸ ਚੀਜ਼ ਤੇ ਸਾਰਾ ਦੱਸਣਗੇ, ਇਹੀ ਦੱਸਣਗੇ। 112 ਮਿੰਟ ਦੀ ਫਿਲਮ ਦੇ ਵਿੱਚ ਸੁਰਜੀਤ ਸਿੰਘ ਸਵੈਚ ਤੁਸੀਂ ਕਿਹੜਾ ਪਰਦਾ ਲੱਭੀ ਜਾਂਦੇ ਹੋ? ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈਗੀ ਹੈ ਜਿਵੇਂ ਤੁਸੀਂ ਆਪ ਵੀ ਕਿਹਾ ਹੈ, ਕਾਂਗਰਸ ਪਾਰਟੀ ਦੀਆਂ ਜਿੱਥੇ ਜਿੱਥੇ ਵੀ ਜਿਹੜੇ ਜਿਹਨਾਂ ਸੂਬਿਆਂ ਦੇ ਵਿੱਚ ਸਰਕਾਰਾਂ ਨੇ, ਕਿਸੇ ਵੀ ਸਰਕਾਰ ਨੇ ਇਸ ਫਿਲਮ ਨੂੰ ਬੈਨ ਨਹੀਂ ਕੀਤਾ ਹੈਗਾ, ਠੀਕ ਹੈ, ਲੇਕਿਨ ਜੋ BJP ਜਿਹੜੀ ਹੈਗੀ ਹੈ ਹੁਣ ਸਭ ਦੇ ਸਾਹਮਣੇ ਹੈਗੇ ਇਹ ਕਿ BJP ਇੱਕ ਕੁਝ ਹੀ ਹਰਕਤ ਕਰ ਰਹੀ ਹੈ, ਜਿਹੜੀ ਡਾਕਟਰ ਮਨਮੋਹਨ ਸਿੰਘ ਨੂੰ ਅਤੇ ਜਿਹੜੀ ਸਾਡੀ ਕਾਂਗਰਸ ਪਾਰਟੀ ਨੂੰ ਇਹਨਾਂ ਦੀ ਜਿਹੜੀ ਇਮੇਜ ਨੂੰ ਦਿੱਖ ਨੂੰ ਮਤਲਬ ਲੋਕਾਂ ਦੇ ਵਿੱਚ ਇਸ ਤਰ੍ਹਾਂ ਪ੍ਰਚਾਰ ਕਰਨਾ ਚਾਹੁੰਦੀ ਹੈਗੀ ਹੈ ਬਦਨਾਮ ਕਰਕੇ, ਇਹਨੂੰ ਕੁਝ ਹੀ ਹਰਕਤਾਂ ਕਹਿੰਦੇ ਨੇ ਜੀ ਇਹ। ਹੋਰ ਤਾਂ ਜਿਹੜਾ ਹੈਗਾ ਹੁਣ ਜ਼ਮੀਨੀ ਪੱਧਰ 'ਤੇ ਕੋਈ ਕੰਮ ਜੋ ਇਹ ਜੋ ਇਲੈਕਸ਼ਨ ਜਿੱਤ ਆਏ ਸੀ ਜਿੱਤ ਕੇ 2014 ਦਾ ਮੈਨੀਫੈਸਟੋ ਸੀਗਾ ਜੋ ਵਾਅਦੇ ਕੀਤੇ ਸੀਗੇ ਉਹ ਤਾਂ ਸਾਰੇ ਪੂਰੇ ਇੱਕ ਵੀ ਨਹੀਂ ਕਰ ਸਕੇ ਉਹਦੇ ਵਿੱਚੋਂ, ਅਤੇ ਇੱਦਾਂ ਦੀਆਂ ਜਿਹੜੀਆਂ ਹੈਗੀਆਂ ਘਿਨਾਉਣੀਆਂ ਹਰਕਤਾਂ ਕਰਕੇ ਬਦਨਾਮ ਕਰਕੇ ਪਾਰਟੀ ਨੂੰ, ਲੀਡਰਾਂ ਨੂੰ, ਮੈਡਮ ਸੋਨੀਆ ਨੂੰ, ਹੋਰਾਂ ਨੂੰ, ਰਾਹੁਲ ਜੀ ਨੂੰ, ਅਤੇ ਮੈਨੂੰ ਲੱਗਦਾ ਨਹੀਂ ਹੈਗਾ ਕਿ ਇਸ ਆਪਣੇ ਜਿਹੜਾ ਇਹ ਮੰਤਵ ਦੇ ਵਿੱਚ ਕਾਮਯਾਬ ਹੋਣਗੇ, ਕਿਉਂਕਿ ਲੋਕ ਸਮਝਦੇ ਨੇ, ਬੜੇ ਲੋਕ ਸਮਝਦੇ ਨੇ। ਵਿਰੋਧ ਕਿਉਂ ਕਰਦੇ ਪਏ ਹੋ? ਅਸੀਂ ਕੋਈ ਕੋਈ ਤੁਹਾਨੂੰ ਲੱਗਦਾ ਤੁਹਾਡੇ ਤੁਹਾਡੇ ਯੂਥ ਕਾਂਗਰਸ ਵਾਲੇ ਵਿਰੋਧ ਕਰਦੇ ਪਏ ਆ? ਪਾਰਟੀ ਲੈਵਲ ਤੇ ਕੋਈ ਵਿਰੋਧ ਨਹੀਂ ਕਰਦੇ, ਸਗੋਂ ਸਾਡੀ ਦਾ ਪਾਰਟੀ ਨੇ ਇਹ ਕਿਹਾ ਕਿ ਦਿਖਾਓ ਲੋਕਾਂ ਨੂੰ ਫਿਲਮ, ਲੋਕ ਜਾਣਦੇ ਨੇ ਸਾਰੇ ਦੋ ਸੱਚ ਸਾਹਮਣੇ ਹੈਗਾ ਲੋਕਾਂ ਦੇ, ਫਿਲਮ ਝੂਠ ਦਿਖਾ ਕੇ ਲੋਕਾਂ ਨੂੰ ਕੀ ਕਰ ਲੈਣਗੇ ਫਿਰ? ਕੁਛ ਝੂਠ ਨਹੀਂ ਫਿਲਮ 'ਚ,
ਨਹੀਂ ਝੂਠ ਦਿਖਾ ਕੇ ਪਹਿਲੀ ਝੂਠ ਦਿਖਾ ਰਹੇ ਨੇ ਅੱਛਾ ਝੂਠ ਦਿਖਾ ਰਹੇ ਨੇ ਲੋਕਾਂ ਨੇ ਝੂਠ ਦਿਖਾ ਕੇ ਕੀ ਕਰ ਲੈਣਗੇ ਠੀਕ ਹੈ ਫੈਰੀ ਸਫਤ ਆਮ ਆਦਮੀ ਪਾਰਟੀ ਦਾ ਕੀ ਪ੍ਰਤੀਕਰਮ ਦੇਖੋ ਅਸੀਂ ਇਸ ਫਿਲਮ ਦੇ ਵਿੱਚ ਕੀ ਦਿਖਾਇਆ ਜਾ ਰਿਹਾ ਕੀ ਨਹੀਂ ਅਸੀਂ ਆਮ ਆਦਮੀ ਪਾਰਟੀ ਜਦੋਂ ਨਿਕਲ ਕੇ ਆਈ ਸੀ ਇਸੇ ਚੀਜ਼ ਤੋਂ ਨਿਕਲ ਆਈ ਸੀ ਕਾਂਗਰਸ ਦੇ ਅਗੇਂਸਟ ਹੀ ਅਗੇਂਸਟ ਕਰਪਟ ਕਾਂਗਰਸ ਦੀ ਕਰਪਸ਼ਨ ਦੇ ਅਗੇਂਸਟ ਹੀ ਨਿਕਲ ਕੇ ਆਮ ਆਦਮੀ ਪਾਰਟੀ ਆਈ ਸੀ ਅਤੇ ਅਸੀਂ ਵੀ ਮਤਲਬ ਆਵਾਜ਼ ਚੱਕਦੇ ਸੀ ਕਿ ਹਾਂ ਕਾਂਗਰਸ ਵੱਲੋਂ ਕਰਪਸ਼ਨ ਕੀਤੀ ਜਾ ਰਹੀ ਹੈ ਇਸ ਚੀਜ਼ ਦੇ ਅਸੀਂ ਖੁੱਲ੍ਹ ਕੇ ਅਸੀਂ ਆਮ ਆਦਮੀ ਪਾਰਟੀ ਨੇ ਮੀਡੀਆ ਵਿੱਚ ਵੀ ਗਈ ਹੈ ਲੋਕਾਂ ਵਿੱਚ ਵੀ ਗਈ ਹੈ ਬਟ ਜਿਹੜੀ ਗੱਲ ਹੈ ਇਸ ਮੂਵੀ ਦੀ ਇਹ ਕਿੱਥੇ ਨਾ ਕਿੱਥੇ ਬੀਜੇਪੀ ਦੀ ਜਿਹੜੀ ਓਛੀ ਰਾਜਨੀਤੀ ਜਿਹੜੀ ਸਾਨੂੰ ਲੱਗਦੀ ਉਹ ਹੈ ਕਿ ਇੱਕ ਮੂਵੀ ਦੀ ਟਾਈਮਿੰਗ ਜਿਹੜੀ ਈਵ ਜਦੋਂ 2019 ਦੇ ਇਲੈਕਸ਼ਨ ਆਉਣ ਵਾਲੇ ਨੇ ਉਸ ਤੋਂ ਕਿਸੇ ਵੀ ਟਾਈਮ ਫੈਬ ਐਂਡ ਦੇ ਵਿੱਚ ਮੋਸਟ ਪ੍ਰੋਬੇਬਲੀ ਇਲੈਕਸ਼ਨ ਕੋਡ ਆਫ ਕੰਡਕਟ ਵਗੈਰਾ ਲੱਗ ਜਾਏਗਾ ਮਾਰਚ ਫਸਟ ਵੀਕ ਦੇ ਵਿੱਚ ਅਤੇ ਉਸ ਤੋਂ ਇੱਕ ਮਹੀਨੇ ਪਹਿਲਾਂ ਹੀ ਤੁਸੀਂ ਤੁਹਾਡੀ ਪਾਰਟੀ ਦੇ ਇਲਜ਼ਾਮ ਲੱਗਦੇ ਰਹੇ ਸਾਰੀ ਸਿਆਸਤ ਪਰਦੇ ਨੂੰ ਵਰਤਦੀ ਆ ਨਹੀਂ ਦੇਖੋ ਸਾਡੀ ਪਾਰਟੀ ਵੱਲੋਂ ਕਦੇ ਕੋਈ ਇਹੋ ਜਿਹੀ ਮੂਵੀ ਨਹੀਂ ਬਣਾਈ ਗਈ ਠੀਕ ਹੈ ਨਾ ਅਸੀਂ ਕਦੇ ਕਿਸੇ ਮੂਵੀ ਨੂੰ ਇਸ ਤਰ੍ਹਾਂ ਪ੍ਰਮੋਟ ਕੀਤਾ ਚਲੋ ਮੈਂ ਉਸ ਫਿਲਮ ਦਾ ਨਾਮ ਨਹੀਂ ਲੈਣਾ ਚਾਹੁੰਦਾ ਮੈਂ ਅੱਜ ਤੱਕ ਨਹੀਂ ਲਿੱਤਾ ਇਸ ਮੰਚ ਤੇ ਉਸ ਫਿਲਮ ਦਾ ਨਾਮ ਚਲੋ ਸਾਡੇ ਪੰਜਾਬ ਵੱਲੋਂ ਅੱਜ ਤੱਕ ਇੱਕ ਅੱਜ ਸਾਡੇ ਆਮ ਆਦਮੀ ਪਾਰਟੀ ਦੇ ਲਈ ਪਰ ਆਮ ਆਦਮੀ ਪਾਰਟੀ ਲਈ ਅੱਜ ਤੱਕ ਮੈਂ ਇੱਕ ਸਿੰਪਲ ਸਵਾਲ ਕਰਦਾ ਸਾਰੀ ਸੋਫਤ ਹਾਂਜੀ ਸਾਰੀ ਪੋਲਿਟਿਕਸ ਆ ਜਿਹੜੀ ਉਹ ਫਿਲਮੀ ਪਰਦੇ ਨੂੰ ਵਰਤਦੀ ਹੈ ਨਹੀਂ ਦੇਖੋ ਵਰਤਦੀ ਹੈ ਗੱਲ ਡਿਫਰੈਂਟ ਚੀਜ਼ ਹੈ ਵੀ ਆਮ ਆਦਮੀ ਪਾਰਟੀ ਵਰਤਦੀ ਹੈ ਡਿਫਰੈਂਟ ਗੱਲ ਹੈ ਆਮ ਆਦਮੀ ਪਾਰਟੀ ਅਸੀਂ ਕਦੇ ਨਹੀਂ ਵਰਤਿਆ ਹਾਂ ਲੋਕਾਂ ਤੱਕ ਪਹੁੰਚਣ ਲਈ ਆਮ ਆਦਮੀ ਅਰਵਿੰਦ ਕੇਜਰੀਵਾਲ ਦੇ ਉੱਤੇ ਇੱਕ ਡਾਕੂਮੈਂਟਰੀ ਜ਼ਰੂਰ ਬਣੀ ਸੀ ਠੀਕ ਹੈ ਜਿਹੜੀ ਕਾਫੀ ਇਹਨਾਂ ਨੇ ਪਹਿਲਾਂ ਚੱਲਣ ਨਹੀਂ ਦਿੱਤੀ ਠੀਕ ਹੈ ਠੀਕ ਹੈ ਠੀਕ ਉਸ ਮੂਵੀ ਨੂੰ ਪਾਰਟੀ ਨੇ ਜ਼ਰੂਰ ਪ੍ਰਮੋਟ ਕੀਤਾ ਬਟ ਉਹ ਇੱਕ ਡਾਕੂਮੈਂਟਰੀ ਸੀ ਉਸ ਤੋਂ ਇਲਾਵਾ ਕਦੇ ਕੋਈ ਪਰਦੇ ਦੇ ਉੱਤੇ ਕੋਈ ਐਸੀ ਮੂਵੀ ਨੂੰ ਅਸੀਂ ਬਲੰਦ ਕਰਨੇ ਜੀ ਜੀ ਇਹ ਫਿਲਮ ਪ੍ਰੋਪੇਗੰਡਾ ਜਾਂ ਡਾਕੂਮੈਂਟਰੀ ਹੈ ਕੇਪੀ ਜੀ ਦੋਵੇਂ ਨੇ ਜੇ ਇਹਨੂੰ ਇਮਾਨਦਾਰੀ ਨਾਲ ਦੇਖਿਆ ਜਾਵੇ ਕਿਉਂਕਿ ਅਗਰ ਤੁਸੀਂ ਇਹਨੂੰ ਕ੍ਰਿਟੀਕਲੀ ਦੇਖਦੇ ਹੋ ਤਾਂ ਇਹ ਜਿਹੜੀ ਫਿਲਮ ਹੈ ਉਹਦੀ ਜਿਹੜੀ ਫਾਰਮੈਟ ਹੈ ਉਹ ਲੀਨੀਅਰ ਐਂਡ ਸਿਕੁਐਂਸ਼ੀਅਲ ਹੈ ਵਿਚ ਇਜ਼ ਦੀ ਫਾਰਮੈਟ ਆਫ ਅ ਡਾਕੂਮੈਂਟਰੀ ਅਤੇ ਨਰੇਟਿਵ ਵੀ ਇੱਦਾਂ ਹੈ ਕਿ ਦੇਰ ਇਜ਼ ਅ ਪਰਸਨ ਹੂਜ਼ ਟੈਲਿੰਗ ਅ ਸਟੋਰੀ ਇੱਕ ਰਿਪੋਰਟਰ ਹੈ ਜਿਹੜਾ ਕਿ ਹੂਜ਼ ਬੇਸਿਕਲੀ ਟੋਲਡ ਅ ਸਟੋਰੀ ਉਹ ਇੱਕ ਕਿਤਾਬ ਲਿਖੀ ਉਹਨੇ ਉਹਦੇ ਉੱਤੋਂ ਉਸੇ 'ਤੇ ਉਹਨਾਂ ਨੇ ਇਹ ਚੀਜ਼ ਬਣਾਈ ਔਰ ਉਹ ਅਕਸ਼ੇ ਖੰਨਾ ਨੂੰ ਉਸੇ ਰਿਪੋਰਟਰ ਦੇ ਰੋਲ ਵਿੱਚ ਦਿਖਾਇਆ ਗਿਆ ਅਤੇ ਅਨਡਾਊਟਿਡਲੀ ਪ੍ਰੋਪੇਗੰਡਾ ਵੀ ਹੈ ਔਰ ਮੈਂ ਇਸੇ ਚੀਜ਼ ਦੇ ਉੱਤੇ ਮੇਰਾ ਪਰਸਨਲੀ ਮੈਂ ਹਾਲਾਂਕਿ ਕਿਸੇ ਪੋਲੀਟੀਕਲ ਪਾਰਟੀ ਨਾਲ ਬਹੁਤ ਜ਼ਿਆਦਾ ਅਲਾਈਨ ਨਹੀਂ ਹੈਗਾ ਪਰ ਮੈਨੂੰ ਲੱਗਦਾ ਹੈ ਕਿ ਮਨਮੋਹਨ ਜੀ ਨੂੰ ਸਾਡੇ ਐਕਸ ਪ੍ਰਾਈਮ ਮਿਨਿਸਟਰ ਨੂੰ ਕੈਰੀਕੇਚਰ ਕਰਨ ਦੀ ਕੋਸ਼ਿਸ਼ ਕੀਤੀ ਗਈ ਇਟਸ ਫਿਲਮ ਇਜ਼ ਮੋਰ ਆਫ ਅ ਪੈਰਡੀ ਆਈ ਵੁੱਡ ਰੈਦਰ ਲੁੱਕ ਐਟ ਇਟ ਦੈਟ ਵੇ ਇਟਸ ਮੋਰ ਆਫ ਅ ਪੈਰਡੀ ਇਟਸ ਨੋਟ ਲਾਈਕ ਯੂ ਕਾਂਟ ਸੇ ਦਿਸ ਅ ਗ੍ਰੇਟ ਸਕੋਪ ਫਾਰ ਐਕਟਿੰਗ ਔਰ ਬੜੀ ਕੋਈ ਇਹਦੇ ਵਿੱਚ ਕਲਾਕਾਰੀ ਦੇ ਲਈ ਬੜੀ ਵੱਡੀ ਜਗ੍ਹਾ ਹਾਂ ਕਾਸਟਿੰਗ ਬੜੀ ਜ਼ਬਰਦਸਤ ਹੈ ਬਲੰਦ ਗੋਰੇ ਸਾਹਿਬ ਜਿਹੜੀ ਗੱਲ ਤੁਸੀਂ ਕਹਿ ਰਹੇ ਅਨੁਪਮ ਖੇਰ ਸਾਹਿਬ ਦਾ ਜਦੋਂ ਅਨੁਪਮ ਖੇਰ ਸਾਹਿਬ ਤੋਂ ਜਦੋਂ ਸਵਾਲ ਕੀਤੇ ਜਾਂਦੇ ਆ ਉਹ ਕਹਿੰਦੇ ਮੇਰਾ ਬੜਾ ਲੰਬਾ ਤਜਰਬਾ ਮੈਂ 35 ਸਾਲ 'ਚ 515 ਫਿਲਮਾਂ ਕਰ ਚੁੱਕਿਆ ਉਹ ਕਹਿੰਦੇ ਜਿਹੜੇ ਇਹ ਗੱਲ ਕਹਿੰਦੇ ਆ ਕਿ ਮੈਂ ਮਨਮੋਹਨ ਸਿੰਘ ਦੀ ਐਕਟਿੰਗ ਨਹੀਂ ਕੀਤੀ ਮੈਂ ਮਨਮੋਹਨ ਸਿੰਘ ਦੀ ਮਮਿਕਰੀ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਕੈਰੀਕੈਚਰ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿਉਂ ਉਹ ਲੋਕ ਮੂਰਖ ਹੈ ਇਹ ਅਨੁਪਮ ਖੇਰ ਇਹ ਗੱਲ ਕਹਿੰਦੇ ਆ ਹਾਂਜੀ ਹਾਂਜੀ ਹਾਂ ਤੇ ਅਨੁਪਮ ਖੇਰ ਨੂੰ ਇਸ ਗੱਲ ਦਾ ਜਵਾਬ ਕੀ ਦੇਣਾ ਚਾਹੀਦਾ ਸੀ ਅਨੁਪਮ ਖੇਰ ਨੂੰ ਇਹਦਾ ਮਚੋਰ ਜਵਾਬ ਉਹ ਆਪਣੇ ਹਿਸਾਬ ਨਾਲ ਦੇਖ ਸਕਦੇ ਨੇ ਕਿ ਕੀ ਦੇ ਸਕਦੇ ਸੀ ਲੇਕਿਨ ਮੈਂ ਉਹਨਾਂ ਦੇ ਇਸ ਜਵਾਬ ਨਾਲ ਬਿਲਕੁਲ ਸਹਿਮਤ ਨਹੀਂ ਹਾਂ ਜੀ ਅਨੁਪਮ ਖੇਰ ਹੈਜ਼ ਯੂ ਨੋ ਜਿਹਨੂੰ ਕਹਿੰਦੇ ਕਾਸਟਿੰਗ ਇਸ ਤਰੀਕੇ ਨਾਲ ਹੀ ਹੈਜ਼ ਗੋਟ ਹੀ ਇਜ਼ ਅ ਹਾਰਡ ਕੋਰ ਭਾਜਪਾਈ ਯੂ ਨੋ ਐਂਡ ਹੀ ਇਜ਼ ਇਨ ਹਾਰਡ ਕੋਰ ਹੀ ਇਜ਼ ਪੋਜੀਸ਼ਨਡ ਹਿਮਸੈਲਫ ਐਜ਼ ਅ ਹਾਰਡ ਕੋਰ ਐਂਟੀ ਕਾਂਗਰਸ ਜਿਹੜੇ ਅਦਾਕਾਰ ਹੁੰਦੇ ਉਹ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਉਹਨਾਂ ਦੀ ਆਈਡੋਲੋਜੀ ਜੁੜੀ ਹੁੰਦੀ ਹੈ ਅਨੁਪਮ ਖੇਰ ਦਾ ਵੀ ਤਜਰਬਾ ਇਹੋ ਜਿਹਾ ਰਿਹਾ ਹੈਗਾ ਉਹਨਾਂ ਦੀ ਆਈਡੋਲੋਜੀ ਦੇ ਉੱਤੇ ਕਈ ਵਾਰ ਸਵਾਲ ਕੀਤੇ ਜਾਂਦੇ ਹੈਗੇ ਆ ਅਨੁਪਮ ਖੇਰ ਦੇ ਜਿਹੜੀ ਧਰਮ ਪਤਨੀ ਹੈਗੀ ਆ ਉਹ ਇੱਥੋਂ MP ਵੀ ਹੈਗੇ ਚੰਡੀਗੜ੍ਹ ਤੋਂ ਇਹ ਅਨੁਪਮ ਖੇਰ ਸਾਨੂੰ ਤੋਂ ਵੀ ਸਵਾਲ ਕੀਤਾ ਗਿਆ ਸੀਗਾ ਕਿਸੇ ਅਦਾਕਾਰ ਦੀ ਇਸ ਪਰਸਨੈਲਿਟੀ ਨੂੰ ਇਹ ਸਿਆਸਤ ਨਾਲ ਜੋੜ ਕੇ ਦੇਖਣਾ ਚਾਹੀਦਾ ਕਿ ਨਹੀਂ ਚਾਹੀਦਾ ਕਿਉਂਕਿ ਉਹ ਤਾਂ ਕਹਿੰਦੇ ਸਾਡੇ ਲਈ ਤਾਂ ਧਰਮ ਹੈ ਇਹ ਅਦਾਕਾਰੀ ਨਹੀਂ ਦੇਖੋ KP ਜੀ ਇਸ ਗੱਲ ਨਾਲ ਮੈਂ ਸਹਿਮਤ ਨਹੀਂ ਹੈਗਾ ਧਰਮ ਤੱਕ ਜੇ ਗੱਲ ਹੁੰਦੀ ਤਾਂ ਉਹ ਇਹ ਸ਼ਾਇਦ ਰੋਲ ਨਾ ਕਰਦੇ ਕਿਉਂਕਿ ਉਹ ਮਨਮੋਹਨ ਸਿੰਘ ਇੱਕ ਐਸਾ ਵੱਡਾ ਕਰੈਕਟਰ ਹੈ ਸਾਫ਼ ਸੁਥਰਾ ਉਹ ਕਹਿੰਦੇ ਮੇਰੀ ਜ਼ਿੰਦਗੀ ਦਾ ਸੁਪਨਾ ਸੀ ਇਹ ਐਡੀ ਵੱਡੀ ਫਿਲਮ ਮੈਨੂੰ ਮਿਲ ਰਹੀ ਆ ਹਾਂ ਫਿਰ ਫਿਲਮ ਦਾ ਨਾਮ ਸਿੰਘ ਇਜ਼ ਕਿੰਗ ਰੱਖਦੇ ਫਿਰ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਕਿਉਂ ਰੱਖਿਆ ਫਿਲਮ ਦੇ ਨਾਮ ਤੇ ਇਤਰਾਜ਼ ਮਤਲਬ ਦੇਖੋ ਸਿੰਘ ਇਜ਼ ਕਿੰਗ ਰੱਖਦੇ ਨਾ ਉਹ ਸਾਡੇ ਪੰਜਾਬ ਦਾ ਸਿੰਘ ਸੀ ਉਹਨੇ ਕੁਝ ਕੀਤਾ ਚਲੋ ਠੀਕ ਹੈ ਬਹੁਤ ਬਹੁਤ ਇੰਪੋਰਟੈਂਟ ਸਵਾਲ ਹੈ ਤੁਹਾਡਾ ਇੱਕ ਛੋਟਾ ਬ੍ਰੇਕ ਲੈਣੇ ਬ੍ਰੇਕ ਤੋਂ ਵਾਪਸ ਆਵਾਂਗੇ ਵੈਸੇ ਫਿਲਮ ਵਿੱਚ ਤਾਂ ਇੱਕ ਇੰਟਰਵਲ ਹੁੰਦਾ ਪਰ ਇਹਦੇ ਵਿੱਚ ਸਾਨੂੰ 3-4 ਲੈਣੇ ਪੈਂਦੇ ਹੈਗੇ ਆ ਪਰ 3-4 ਇੰਟਰਵਲ ਲੈਣ ਦੇ ਬਾਵਜੂਦ ਵੀ ਅਸੀਂ ਆਪਣੇ ਮੁੱਦੇ ਤੋਂ ਨਹੀਂ ਭਟਕਾਂਗੇ ਕਿਉਂਕਿ ਸਵਾਲ ਪ੍ਰਧਾਨ ਮੰਤਰੀ ਸ਼ਖਸੀਅਤ ਨਾਲ ਜੁੜਿਆ ਹੋਇਆ ਉਸ ਪ੍ਰਧਾਨ ਮੰਤਰੀ ਸ਼ਖਸੀਅਤ ਨਾਲ ਜੁੜਿਆ ਹੋਇਆ ਜਿਹੜੇ ਪ੍ਰਧਾਨ ਮੰਤਰੀ ਨੇ ਦੇਸ਼ ਦਾ ਕਾਰਜਭਾਰ ਸਾਂਭਿਆ ਹੈਗਾ ਅਤੇ ਜਿਹੜੇ ਦੇਸ਼ ਦਾ ਕਾਰਜਭਾਰ ਪ੍ਰਧਾਨ ਮੰਤਰੀ ਸਾਂਭਦੇ ਆ ਉਹਨਾਂ ਦੇ ਕੱਦ ਅਤੇ ਸਵਾਲ ਜੇ ਪਰਦਾ ਚੁੱਕਦਾ ਹੈਗਾ ਅਤੇ ਫਿਰ ਸਵਾਲ ਪੁੱਛਣ ਲਾਜ਼ਮੀ ਅਮਰੀਕ ਤੋਂ ਵਾਪਸ ਆ ਕੇ ਫਿਰ ਪੁੱਛਾਂਗੇ।
ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਵੱਡਾ ਸਵਾਲ ਇਹ ਹੈ, ਫਿਲਮਾਂ ਵਾਲੀ ਪੋਲਿਟਿਕਸ ਦੇਸ਼ ਨੂੰ ਕਿਹੜਾ ਐਕਸੀਡੈਂਟਲ ਡਰਾਮਾ ਵਿਖਾ ਰਹੀ ਹੈ? ਖਾਸ ਪੈਨਲ ਸਾਡੇ ਨਾਲ ਇੱਥੇ ਸਟੂਡੀਓ 'ਚ ਮੌਜੂਦ ਹੈਗਾ ਅਤੇ ਉਹਨਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਹਰਜਿੰਦਰ ਕੌਰ ਜੀ ਵੀ ਸਾਡੇ ਨਾਲ ਇੱਥੇ ਸਟੂਡੀਓ 'ਚ ਪਹੁੰਚ ਚੁੱਕੇ ਨੇ। ਹਰਜਿੰਦਰ ਕੌਰ ਜੀ, ਤੁਹਾਡਾ ਬਹੁਤ ਸਵਾਗਤ ਹੈ। ਸਾਬਕਾ ਮੇਅਰ ਨੇ ਚੰਡੀਗੜ੍ਹ ਦੇ ਅਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਇਸਤਰੀ ਵਿੰਗ ਹੈਗੀ ਆ, ਉਹਦੇ ਵਿੱਚ ਇਹਨਾਂ ਦਾ ਵੱਡਾ ਰੁਤਬਾ ਹੈਗਾ ਅਤੇ ਭਾਰਤੀ ਜਨਤਾ ਪਾਰਟੀ ਸਹਿਯੋਗੀ ਹੈਗੇ। ਹਰਜਿੰਦਰ ਕੌਰ ਜੀ, ਸਵਾਲ ਤੁਹਾਡੇ ਤੋਂ ਪਹਿਲਾਂ ਕਰਨਾ ਚਾਹੁੰਦਾ ਮੈਂ, ਜਦੋਂ ਅਸੀਂ ਪਹਿਲਾ ਸੈਗਮੈਂਟ ਖਤਮ ਕੀਤਾ ਸੀ, ਦਰਸ਼ਨ ਵਾਲ ਖਰਾ ਨੇ ਕਿਹਾ ਸੀਗਾ ਕਿ ਸਿੰਘ ਇਜ਼ ਕਿੰਗ ਨਾਮ ਕਿਉਂ ਨਹੀਂ ਹੋਣਾ ਚਾਹੀਦਾ ਸੀ, ਦ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਕਿਉਂ ਰੱਖ ਦਿੱਤਾ? ਸ਼੍ਰੋਮਣੀ ਅਕਾਲੀ ਦਲ ਇਤਫਾਕ ਰੱਖਦਾ ਇਸ ਸਵਾਲ ਦੇ ਨਾਲ? ਮੇਰੇ ਖਿਆਲ ਸਿੰਘ ਇਜ਼ ਕਿੰਗ ਪਹਿਲਾਂ ਹੀ ਪਾਪੂਲਰ ਹੈਗਾ, ਫਿਲਮ ਹੈਗੀ ਹੈ, ਅਤੇ ਇਹ ਇਹਨੂੰ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਕੁਛ ਵੀ ਕਹਿ ਲਓ ਜਾਂ ਤੁਸੀਂ ਵੀ, ਇਹ ਤਾਂ ਡਿਪੈਂਡਸ ਕਿ ਸਕ੍ਰਿਪਟ ਕੀ ਹੈ, ਥੀਮ ਕੀ ਹੈਗਾ, ਔਰ ਆਲਰੇਡੀ ਬੁੱਕ ਲਿਖੀ ਹੋਈ ਹੈ, ਔਰ ਮੈਨੂੰ ਲੱਗਦਾ ਕਿ ਇਹ ਕੋਈ ਕ੍ਰਿਟਿਸਿਜ਼ਮ ਵਾਲੀ ਗੱਲ ਵੀ ਨਹੀਂ ਹੈਗੀ ਹੈ। ਡੈਮੋਕ੍ਰੈਟਿਕ ਕੰਟਰੀ ਹੈ, ਅਕਾਲੀ ਦਲ ਇਸ ਦੀ ਸਪੋਰਟ ਕਰਦਾ ਫਿਲਮ ਦੀ, ਵੀ ਜੇ ਪ੍ਰੋਪੇਗੰਡਾ ਇਸ ਫਿਲਮ ਨੂੰ ਕਿਹਾ ਜਾ ਰਿਹਾ ਤਾਂ ਸ਼੍ਰੋਮਣੀ ਅਕਾਲੀ ਦਲ ਇਸ ਪ੍ਰੋਪੇਗੰਡਾ ਦੇ ਖਿਲਾਫ ਹੈ ਜਾਂ ਨਹੀਂ, ਜਾਂ ਇਸ ਪ੍ਰੋਪੇਗੰਡਾ ਨਾਲ ਤੁਰ ਰਿਹਾ? ਮੈਂ ਇਹਨੂੰ ਪ੍ਰੋਪੇਗੰਡਾ ਕਹਿੰਦੀ ਹੋਈ ਨਹੀਂ ਹਾਂ ਬਿਲਕੁਲ ਵੀ। ਜਦੋਂ 4 ਸਾਲ ਪਹਿਲਾਂ ਬੁੱਕ ਆਈ ਹੋਈ ਹੈ, ਕਿਸੇ ਨੇ ਕੁਛ ਕ੍ਰਿਟਿਸਿਜ਼ਮ ਨਹੀਂ ਕੀਤਾ ਹੋਇਆ, ਹੁਣ ਅਸੀਂ ਐਵੇਂ ਹੀ ਇੱਕ ਇਸ਼ੂ ਬਣਾਉਣ ਦੀ ਗੱਲ ਕਰ ਰਹੇ ਹਾਂ, ਹਿਊ ਕ੍ਰਾਈ ਕਰ ਰਹੇ ਹਾਂ। ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਕੁਛ ਵੀ ਹੋ ਸਕਦਾ, ਅਤੇ ਜਿੱਥੋਂ ਤੱਕ ਮਾਨਯੋਗ ਪ੍ਰਧਾਨ ਮੰਤਰੀ ਜੀ, ਸਾਬਕਾ ਪ੍ਰਧਾਨ ਮੰਤਰੀ ਦੀ ਪਰਸਨੈਲਿਟੀ ਦਾ ਸਵਾਲ ਹੈ, ਬਹੁਤ ਸਾਰੀਆਂ ਥਾਵਾਂ 'ਤੇ ਅਸੀਂ ਬਹੁਤ ਜ਼ਿਆਦਾ ਸਹਿਮਤ ਹਾਂ ਉਹਨਾਂ ਨਾਲ, ਬਹੁਤ ਰਿਗਾਰਡ ਕਰਦੇ ਹਾਂ, ਅਸੀਂ ਉਹਨਾਂ 'ਤੇ ਮਾਣ ਵੀ ਕਰਦੇ ਹਾਂ, ਕੋਈ ਐਸੀ ਗੱਲ ਹੀ ਨਹੀਂ ਹੈਗੀ ਹੈ। ਹਰਿੰਦਰ ਕੌਰ ਜੀ, ਬਿਨਾਂ ਗੱਲ ਤੋਂ ਵਿਵਾਦ ਛੇੜਿਆ ਜਾ ਰਿਹਾ। ਹਰਿੰਦਰ ਕੌਰ ਜੀ, ਇੱਕ ਵੋਟਾਂ ਤੋਂ ਚੋਣਾਂ ਤੋਂ ਪਹਿਲਾਂ, ਪੰਜਾਬ ਦੀ ਚੋਣਾਂ ਤੋਂ ਪਹਿਲਾਂ ਵੀ ਇੱਕ ਫਿਲਮ ਆਈ ਸੀ, ਉਹ ਤੁਸੀਂ ਵਿਰੋਧ ਕੀਤਾ ਸੀਗਾ, ਵੀ ਨਸ਼ੇ ਦੀ ਜਿਹੜੀ ਕਹਾਣੀ ਦਿਖਾਈ ਜਾ ਰਹੀ ਪੰਜਾਬ ਦੀ, ਉਹ ਗਲਤ ਹੈ? ਉਹਦੇ 'ਚ ਐਗਜ਼ੈਜਰੇਸ਼ਨ ਬਹੁਤ ਸੀਗਾ, ਸੂਟ ਕਰਦਾ ਉਵੇਂ ਪੋਲਿਟਿਕਸ ਕਰਦੀ ਹੈ। ਨਹੀਂ, ਮੈਂ ਤਾਂ ਇਹਦੇ ਬੇਸ ਦੇ ਰਹੀ ਹਾਂ ਵੀ ਇਸ ਫਿਲਮ ਦੀ ਸਕ੍ਰਿਪਟ ਦਾ ਬੇਸ ਕੀ ਹੈ, ਪਹਿਲਾਂ ਸਾਨੂੰ ਉਹ ਡਿਸਕਸ ਕਰਨਾ ਪਏਗਾ ਨਾ, ਵੀ ਜਦੋਂ ਆਲਰੇਡੀ ਇੱਕ ਸਬਜੈਕਟ ਮੈਟਰ ਬਹੁਤ ਸਾਲਾਂ ਤੋਂ ਚੱਲਿਆ ਆ ਰਿਹਾ, ਉਹਨੂੰ ਕਿਸੇ ਨੇ ਕ੍ਰਿਟੀਸਾਈਜ਼ ਨਹੀਂ ਕੀਤਾ, ਅਤੇ ਅੱਜ ਉਹ ਪਰਦੇ 'ਤੇ ਆ ਰਿਹਾ ਹੈਗਾ, ਅਤੇ ਮੈਨੂੰ ਨਹੀਂ ਲੱਗਦਾ ਕਿ ਉਹਦੇ ਵਿੱਚ ਕੋਈ ਇੱਦਾਂ ਦੀ ਗੱਲ ਹੋਣੀ ਵੀ ਨਹੀਂ ਹੈ। ਮੈਨੂੰ ਲੱਗਦਾ ਇਹ ਪਹਿਲਾਂ ਐਵੇਂ ਹੀ ਅਸੀਂ ਇਸ ਗੱਲ ਨੂੰ ਵਿਵਾਦ ਦਾ ਵਿਸ਼ਾ ਬਣਾ ਰਹੇ ਹਾਂ। ਹਾਂ, ਉਹ ਜਿਹੜੀ ਬਹੁਤ ਵੱਡੀ ਗੱਲ ਤੁਸੀਂ ਕਹੀ ਹੈ, ਹਾਂ, ਇਹ ਤੁਹਾਡੀ ਸਟੇਟ ਹੈ, ਤੁਹਾਡੀ ਮਿੱਟੀ ਹੈ, ਤਾਂ ਤੁਸੀਂ ਆਪਣੀ ਸਟੇਟ ਨੂੰ, ਆਪਣੀ ਜਨਮ ਭੂਮੀ ਨੂੰ ਪਿਆਰ ਕਰਦੇ ਹੋ, ਜਦੋਂ ਉਹਨੂੰ ਬਹੁਤ ਗਲਤ ਤਰੀਕੇ ਨਾਲ ਐਗਜ਼ੈਜਰੇਟ ਕਰਕੇ ਵਿਖਾਇਆ ਜਾਵੇ, ਤਾਂ ਉਹ ਵਿਰੋਧ ਬਣਦਾ ਸੀ, ਉਹ ਪੂਰੇ ਪੰਜਾਬ ਦਾ ਬਣਦਾ ਸੀ, ਕੇਵਲ ਅਕਾਲੀ ਦਲ ਦਾ ਨਹੀਂ ਬਣਦਾ ਸੀਗਾ। ਇੱਥੇ ਤਾਂ ਫਿਰ ਹਰਜਿੰਦਰ ਕੌਰ ਜੀ, ਮੈਂ ਸਵਾਲ ਤੁਹਾਡੇ ਤੋਂ ਇੱਕ ਹੋਰ ਵੀ ਲੈ ਰਿਹਾ, ਇੱਥੇ ਇੱਕ ਮਸਲਾ, ਮੈਂ ਉਸ ਮਸਲੇ ਨੂੰ ਇੱਥੇ ਨਹੀਂ ਲਿਆਉਣਾ ਚਾਹੁੰਦੀ, ਪਰ ਇੱਥੇ ਇੱਕ ਜੋੜਿਆ ਜਾ ਰਿਹਾ ਕਿ ਇੱਕ ਸਿੱਖ ਦੀ ਆਈਡੈਂਟੀ ਜਿਹੜੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਤੁਸੀਂ ਇਸ ਨਾਲ ਇਤਫਾਕ ਰੱਖਦੇ ਹੋ? ਨਹੀਂ, ਕੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਹਿਲਾਂ ਇਹ ਦੱਸਿਆ ਜਾਵੇ ਨਾ, ਮਤਲਬ ਹੋ ਸਕਦਾ ਹੈ ਕਿ ਇਹ ਉਹਨਾਂ ਦੇ ਜੀਵਨ ਦੇ ਬਹੁਤ ਸਾਰੇ ਸਿੱਖੀ ਨਾਲ ਨਾ ਜੋੜ ਕੇ ਦੇਖਿਆ ਜਾਵੇ। ਮੇਰੇ ਖਿਆਲ ਨਾਲ ਕੋਈ ਸਿੱਖੀ ਵਾਲਾ ਇਹਦੇ 'ਚ ਸਬਜੈਕਟ ਹੈਗਾ ਨਹੀਂ ਹੈ। ਹਾਂ, ਜੇ ਉਹਨਾਂ ਨੂੰ ਕਿਹਾ ਗਿਆ, ਤੇ ਕਈ ਵਾਰੀ ਥੀਏਟਰ ਕਰਦਿਆਂ ਵੀ ਮੈਨੂੰ ਔਲਖ 'ਚ ਬੈਠੇ ਹੈ, ਇਹ ਇਸ਼ੂਜ਼ ਆ ਜਾਂਦੇ ਨੇ, ਪਰ ਉਹ ਉਦੋਂ ਆਉਂਦੇ ਨੇ ਜਦੋਂ ਕੋਈ ਅਸੀਂ ਕਿਸੇ ਅਵਤਾਰ ਜਾਂ ਕਿਸੇ ਪਾਕ ਪਵਿੱਤਰ ਇਹੋ ਜਿਹੇ ਰੂਹ ਨੇ, ਉਹ ਸਾਡੇ ਸੰਸਾਰ ਦੇ ਅੱਜ ਦੇ ਯੁੱਗ ਦੇ ਵਿੱਚ ਜੋ ਕੁਛ ਹੁੰਦਾ, ਜੇ ਅਸੀਂ ਥੀਏਟਰ ਕਰ ਸਕਦੇ ਹਾਂ ਕਿਸੇ ਪਰਸਨੈਲਿਟੀ ਨੂੰ ਇਮੀਟੇਟ ਕਰਕੇ, ਤਾਂ ਅਸੀਂ ਵੱਡੀ ਸਕਰੀਨ 'ਤੇ ਕਿਉਂ ਨਹੀਂ ਜਾ ਸਕਦੇ? ਠੀਕ ਹੈ, ਸਰਜੀਤ ਸਿੰਘ ਸਵੈਸ ਸਾਹਿਬ, ਤੁਸੀਂ ਬੇਲੋੜਾ ਵਿਵਾਦ ਛੱਡਿਆ। ਦੇਖੋ ਜੀ, ਡਾਕਟਰ ਮਨਮੋਹਨ ਸਿੰਘ ਇੱਕ ਉਹ ਸ਼ਖਸੀਅਤ ਨੇ ਜਿਹੜੇ ਇੱਕ ਸਕਸੈਸਫੁੱਲ ਇਕੋਨੋਮਿਸਟ ਪ੍ਰੋਫੈਸਰ, ਜਿਨ੍ਹਾਂ ਨੇ ਬਾਹਰ ਵੀ ਪੜ੍ਹਾਇਆ, ਵੱਡੀ ਵੱਡੀ ਯੂਨੀਵਰਸਿਟੀਆਂ 'ਚ ਪੜ੍ਹਾਇਆ, ਇੱਕ ਉਸ ਤੋਂ ਬਾਅਦ ਸਕਸੈਸਫੁੱਲ ਗਵਰਨਰ ਆਫ RBI ਰਹੇ ਨੇ, ਸਕਸੈਸਫੁੱਲ ਫਾਈਨਾਂਸਮਿਸਟਰ ਰਹੇ ਨੇ, ਜਿਹਨੇ ਹਿੰਦੁਸਤਾਨ ਦੀ ਇਕੋਨਮੀ ਕਿੱਥੇ ਜਾ ਕੇ ਕਿੱਥੇ ਪਹੁੰਚਾ ਦਿੱਤਾ ਉਹਨਾਂ ਨੇ, ਅਤੇ ਉਸ ਤੋਂ ਬਾਅਦ 10 ਸਾਲ ਇੱਕ ਸਕਸੈਸਫੁੱਲ ਪ੍ਰਧਾਨ ਮੰਤਰੀ ਰਹੇ ਨੇ, ਅਤੇ ਸਾਨੂੰ ਤਾਂ ਖਾਸ ਕਰ ਪੰਜਾਬ ਨੂੰ, ਸਿੱਖ ਕੌਮ ਨੂੰ ਬਹੁਤ ਵੱਡੀ ਮਾਣ ਦੀ ਗੱਲ ਸੀ, ਇੱਕ ਜਿਹੜਾ ਅਸੀਂ 2.5% ਵੀ ਨਹੀਂ ਹੈਗੇ ਹਿੰਦੁਸਤਾਨ ਦੇ ਵਿੱਚ, 10 ਸਾਲ ਸਿੱਖੀ ਕਰਕੇ ਪ੍ਰਧਾਨ ਮੰਤਰੀ ਥੋੜੇ ਬਣੇ, ਐਡੀ ਵੱਡੀ ਨੇਸ਼ਨ ਦਾ, ਐਡੇ ਵੱਡੇ ਦੇਸ਼ ਦਾ, ਤੁਹਾਨੂੰ ਇਹ ਲੱਗਦਾ ਵੀ ਉਹ ਸਿੱਖੀ ਕਰਕੇ ਪ੍ਰਧਾਨ ਮੰਤਰੀ ਬਣੇ ਸੀਗੇ, ਉਹਨਾਂ ਦੀ ਸਿੱਖਿਆ ਇਹੋ ਜੀ ਸੀ ਕਿ ਉਹ ਪ੍ਰਧਾਨ ਮੰਤਰੀ ਬਣੇ, ਅਸੀਂ ਇਦਾਂ ਕਿਉਂ ਨਹੀਂ ਸੋਚਦੇ? ਉਹ ਡਿਜ਼ਰਵ ਕਰਦੇ ਸੀਗੇ, ਬਾਕੀ ਪਰਮਾਤਮਾ ਦੀ ਮਿਹਰ ਹੁੰਦੀ ਹੈ, ਤੇ ਕਾਂਗਰਸ ਪਾਰਟੀ ਦੇ ਸਾਨੂੰ ਜਿਹੜਾ ਹੈਗਾ ਸੋਨੀਆ ਗਾਂਧੀ ਦਾ, ਤੁਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਆ ਕਿ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਇਹ ਮੌਕਾ ਦਿੱਤਾ, ਤੇ ਉਹਨਾਂ ਨੇ ਦੇਸ਼ ਦੀ ਸੇਵਾ ਬਹੁਤ ਚੰਗੇ ਢੰਗ ਨਾਲ ਕੀਤੀ, ਤੇ ਖਾਸ ਕਰ ਇੱਥੇ ਅਕਾਲੀ ਦਲ ਗੱਲ ਕਰ ਰਿਹਾ, ਉਹਨਾਂ ਦਾ ਮਾਣ ਵੀ ਕਰਦਾ, ਬਦਨਾਮ ਵੀ ਕਰਦਾ ਨਾਲ ਨਾਲ। ਜਦੋਂ ਵੀ ਅਕਾਲੀ ਦਲ ਸਰਕਾਰ ਸੀਗੀ, ਜੋ ਜੋ ਪੰਜਾਬ ਵਾਸਤੇ ਬਾਦਲ ਸਾਹਿਬ ਨੇ ਮੰਗਿਆ ਮਨਮੋਹਨ ਸਿੰਘ ਤੋਂ, ਕਦੇ ਨਾਂਹ ਨਹੀਂ ਕੀਤੀ ਉਹਨਾਂ ਨੇ, ਹਮੇਸ਼ਾ ਆਟੋ ਦੀ ਦੇਹ ਜਾ ਕੇ ਬਾਦਲ ਸਾਹਿਬ ਨੰਗੇ ਪੈਰੀ ਲੈ ਕੇ ਆਉਂਦੇ ਸੀ ਦਰਵਾਜ਼ੇ 'ਤੇ, ਡਾਕਟਰ ਮਨਮੋਹਨ ਸਿੰਘ ਜਿਹੜਾ ਅਕਾਲੀ ਦਲ ਅੱਜ BJP ਨਾਲ ਜੱਫੀਆਂ ਪਾ ਕੇ ਉਹਨੂੰ ਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਸਮਝਣ ਇਹ ਥੋੜ੍ਹਾ ਬਹੁਤ ਸਮਝਣਾ ਚਾਹੀਦਾ ਹੈ। ਹਿੰਦੁਸਤਾਨ ਦੀ ਜਦੋਂ ਉਹ ਸਟੇਜ 'ਤੇ ਜਿੱਥੇ ਸਾਡੀ ਇਕੋਨਮੀ ਤਬਾਹ ਹੋ ਰਹੀ ਸੀਗੀ, ਅਸੀਂ ਪਿੱਛੇ ਜਾ ਰਹੇ ਸੀਗੇ, ਉਸ ਵੇਲੇ ਡਾਕਟਰ ਮਨਮੋਹਨ ਸਿੰਘ ਨੇ ਇਸ ਤਰ੍ਹਾਂ ਦੀਆਂ ਉਹ ਪੋਲਿਸੀ ਲੈ ਕੇ ਆਉਂਦੇ ਜਦੋਂ ਇਕੋਨਮੀ ਖੋਲ੍ਹੀ, ਅਤੇ ਅੱਜ ਅਸੀਂ ਸਾਡੇ
ਨਹੀਂ ਨਹੀਂ ਕੇਪੀ ਜੀ, ਇਸ ਚੀਜ਼ ਨਾਲ ਮੈਂ ਥੋੜ੍ਹਾ ਜਿਹਾ ਡਿਸਐਗਰੀ ਕਰਾਂਗਾ ਕਿ ਸਿੱਖੀ ਦੇ ਉੱਤੇ ਤਾਂ ਇਹਦੇ ਕੋਈ ਮਤਲਬ ਨਹੀਂ ਹੋਣਾ ਚਾਹੀਦਾ ਰਿਐਕਸ਼ਨ, ਲੇਕਿਨ ਇਹ ਜ਼ਰੂਰ ਅਵਸ਼ਯ ਹੈ ਕਿ ਸਰਦਾਰ ਮਨਮੋਹਨ ਸਿੰਘ ਜੀ ਸਿੱਖ ਵੀ ਹਨ, ਇਹਨੂੰ ਅਸੀਂ ਡਿਨਾਈ ਨਹੀਂ ਕਰ ਸਕਦੇ, ਅਤੇ ਇਹ ਨਹੀਂ ਅਸੀਂ ਕਹਿ ਸਕਦੇ ਕਿ ਇਹਦਾ ਸਿੱਖ ਧਰਮ ਨਾਲ ਕੋਈ ਸੰਬੰਧ ਹੈ, ਲੇਕਿਨ ਹੀ ਇਜ਼ ਅ ਵੈਰੀ ਡਿਜ਼ਰਵਿੰਗ ਪਰਸਨ, ਜਿਵੇਂ ਕਿ ਹੁਣੇ ਭਾਈ ਸਾਹਿਬ ਨੇ ਕਿਹਾ ਕਿ ਕੈਂਬਰਿਜ ਤੋਂ ਉਹਨਾਂ ਨੇ ਇਕਨੋਮਿਕਸ ਕੀਤੀ, ਆਕਸਫੋਰਡ ਦੇ ਵਿੱਚ ਪੜ੍ਹੇ, ਡੀਲਿਟ ਕੀਤੀ ਹੈ, ਪੜ੍ਹਾਇਆ ਕਈ ਯੂਨੀਵਰਸਿਟੀਆਂ ਦੇ ਵਿੱਚ, ਬਾਹਰ ਵੀ ਪੜ੍ਹਾਇਆ, ਪੰਜਾਬ ਯੂਨੀਵਰਸਿਟੀ 'ਚ ਪੜ੍ਹਾਇਆ, ਦਿੱਲੀ ਸਕੂਲ ਆਫ ਇਕਨੋਮਿਕਸ 'ਚ ਪੜ੍ਹਾਇਆ, ਫਾਈਨੈਂਸ ਮਿਨਿਸਟਰ, RBI ਦੇ, ਇਹ ਸਾਰੀਆਂ ਗੱਲਾਂ ਆਲਰੇਡੀ ਹੋ ਚੁੱਕੀਆਂ ਨੇ, ਸੋ ਹੀ ਇਜ਼ ਅ ਵੈਰੀ ਵੈਰੀ ਡਿਜ਼ਰਵਿੰਗ ਕੈਂਡੀਡੇਟ, ਬਟ ਇਟ ਸ਼ੁੱਡ ਨੋਟ ਹਿਸ ਪਰਸਨੈਲਿਟੀ ਸ਼ੁੱਡ ਨੋਟ ਬੀ ਜੁਆਇੰਟ ਵਿਦ ਸਿੱਖੀ ਜਾਂ ਸਿੱਖੀਜ਼ਮ ਬਾਰੇ, ਉਹ ਸਿੱਖ ਹੈਗੇ ਨੇ ਇਹਦੇ 'ਚ ਕੋਈ ਸ਼ੱਕ ਨਹੀਂ, ਅਤੇ ਸਾਰੇ ਪੰਜਾਬ ਨੂੰ ਵੀ ਮਾਣ ਹੈ, ਸਿੱਖਾਂ ਨੂੰ ਵੀ ਮਾਣ ਹੋਣਾ ਚਾਹੀਦਾ ਔਰ ਹੋਊਗਾ, ਹੈਗਾ ਵੀ, ਪਰ ਐਟ ਦ ਸੇਮ ਟਾਈਮ ਐਕਸੀਡੈਂਟਲ ਜਿਹੜਾ ਪ੍ਰਾਈਮ ਮਿਨਿਸਟਰ ਜਿਹੜਾ ਸ਼ਬਦ ਹੈ ਨਾ ਜੀ, ਉਹਦੇ ਨਾਲ ਮੈਨੂੰ ਕਾਫੀ ਪ੍ਰੋਬਲਮ ਹੈਗੀ ਹੈ, ਉਹ ਪ੍ਰੋਬਲਮ ਇਸ ਲਈ ਹੈ, ਠੀਕ ਹੈ ਕਿਤਾਬ ਦਾ ਨਾਮ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਸੀਗਾ, ਇੱਕ ਔਲਕ ਸਾਹਿਬ ਨੇ ਜਿਹੜੀ ਗੱਲ ਕਹੀ ਸੀ ਸਿੰਘ ਇਜ਼ ਕਿਉਂ ਨਹੀਂ ਨਾਮ ਰੱਖ ਦਿੱਤਾ ਨਹੀਂ, ਉਹ ਤਾਂ ਰੱਖਿਆ, ਉਹ ਹਰਜਿੰਦਰ ਕੌਰ ਜੀ ਨੇ ਕਿਹਾ ਕਿ ਮੈਂ ਤਾਂ ਜਵਾਬ ਆ ਚੁੱਕੀ ਆ, ਕਿਹੋ ਜਿਹਾ ਨਾਮ ਹੋਣਾ ਚਾਹੀਦਾ, ਮੈਂ ਸਾਰੇ ਦਾ ਜਵਾਬ ਦੇਣਾ ਚਾਹੁੰਦਾ ਕਿ ਸਿੰਘ ਇਜ਼ ਕਿੰਗ ਦਾ ਨਾਮ ਇਸ ਲਈ ਨਹੀਂ ਹੋ ਸਕਦਾ ਸੀ ਕਿਉਂਕਿ ਜਿਹੜੀ ਬੁੱਕ ਹੈ ਜਿਹਦੇ ਉੱਤੇ ਬੇਸਡ ਹੈ ਉਸ ਬੰਦੇ ਨੇ ਉਸ ਬੁੱਕ ਦਾ ਹੀ ਨਾਮ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਰੱਖਿਆ ਹੋਇਆ, ਸੋ ਦੈਟ ਇਜ਼ ਨਾਟ ਅ ਪ੍ਰੋਬਲਮ, ਵੀ ਕੈਨ ਨਾਟ, ਅਸੀਂ ਕਿਸੇ ਬੁੱਕ ਦੇ ਉੱਤੇ ਆਧਾਰਿਤ ਜਦੋਂ ਸਕ੍ਰਿਪਟ ਲਿਖਦੇ ਹਾਂ ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਸ ਬੁੱਕ ਦੇ ਉੱਤੇ ਆਧਾਰਿਤ ਰਹੀਏ, ਲੇਕਿਨ ਇੰਨਾ ਜ਼ਰੂਰ ਹੈ ਜਿਹੜੀ ਦੂਜੀ ਜਿਹੜਾ ਦੂਜਾ ਮੇਨ ਪੁਆਇੰਟ ਹੈ ਕਿ ਇੰਨੇ ਬੜੇ ਵਿਦਵਾਨ ਆਦਮੀ ਨੂੰ ਜਿਹੜਾ ਕਿ 10 ਸਾਲ, ਅਗਰ ਰਾਈਟਰ ਨੇ, ਔਥਰ ਨੇ ਵੀ ਇਹ ਲਿਖਤਾ ਕਿ ਐਕਸੀਡੈਂਟਲ ਪ੍ਰੈਜ਼ੀਡੈਂਟ ਪ੍ਰਾਈਮ ਮਿਨਿਸਟਰ, ਤਾਂ ਮੈਨੂੰ ਤਾਂ ਰਾਈਟਰ ਦੇ ਵੀ ਟਾਈਟਲ ਦੇ ਨਾਲ ਪ੍ਰੋਬਲਮ ਹੈ, ਡੈਰੋਗੇਟਰੀ, ਇਟਸ ਅ ਡੈਰੋਗੇਟਰੀ ਥਿੰਗ, ਸੋ ਦੈਟ ਇਜ਼ ਦ ਓਨਲੀ ਥਿੰਗ, ਸੱਚ ਅ ਮਤਲਬ ਸੱਚ ਅ ਵਾਈਜ਼ ਐਂਡ ਲਰਨਡ ਮੈਨ, ਹੀ ਇਜ਼ ਬੀਂਗ ਪੁੱਟ ਇਨ, ਦੂਜੀ ਇੱਕ ਛੋਟੀ ਜਿਹੀ ਗੱਲ ਕਿ ਦੂਜੀ ਜਿਹੜੀ ਪ੍ਰੋਬਲਮ ਹੈ ਕਿ ਖੇਰ ਸਾਹਿਬ, ਅਨੁਪਮ ਖੇਰ ਸਾਹਿਬ ਅਨਡਾਊਟਡਲੀ ਇਜ਼ ਅ ਗ੍ਰੇਟ ਐਕਟਰ, ਮਤਲਬ ਬਹੁਤ, ਜਦੋਂ ਕਿਸੇ ਜ਼ਮਾਨੇ 'ਚ ਇੱਕ ਡਰਾਮਾ ਹੁੰਦਾ ਸੀ ਮੈਨੂੰ ਲੱਗਦਾ ਵਿਦਾਈ, ਉੱਥੋਂ ਮੈਂ ਉਹਨਾਂ ਨੂੰ ਫੋਲੋ ਕਰ ਰਿਹਾ, ਬਟ ਐਟ ਦ ਸੇਮ ਟਾਈਮ ਬਿਕੋਜ਼ ਹੀ ਇਜ਼ ਅ ਗ੍ਰੇਟ ਐਕਟਰ, ਔਰ ਉਹ ਕਹਿੰਦੇ ਨੇ ਮੇਰਾ ਧਰਮ ਹੈ ਜਾਂ ਜੋ ਮਰਜ਼ੀ ਕਹਿੰਦੇ ਨੇ, ਹੀ ਹੈਜ਼ ਅਨਡਾਊਟਡਲੀ ਕੈਰੀਕੈਚਰਡ ਡਾਕਟਰ ਮਨਮੋਹਨ ਸਿੰਘ ਜੀ, ਉਹਨਾਂ ਨੇ ਜਿਹੜੀ ਉਹਨਾਂ ਦੀ ਜਿਹੜੀ, ਉਹ ਕਹਿੰਦੇ ਮੈਂ 7 ਤੋਂ 8 ਮਹੀਨੇ ਮਿਹਨਤ ਕੀਤੀ ਹੈ, ਉਹਨਾਂ ਨੂੰ ਮੈਨੂੰ ਲੱਗਦਾ ਡਾਕਟਰ ਮਨਮੋਹਨ ਸਿੰਘ ਦੀ ਮੈਂ 80 ਤੋਂ 100 ਘੰਟੇ ਦੀ ਫੁਟੇਜ ਦੇਖੀ ਹੈ, ਉਹ ਕਹਿੰਦੇ ਮੈਨੂੰ ਲੱਗਦਾ ਜੀ ਇੱਥੇ ਉਹਨੇ ਐਜ਼ ਅ ਬੀਜੇਪੀ ਐਕਟਿਵਿਸਟ ਕੰਮ ਕੀਤਾ, ਬੀਜੇਪੀ ਐਕਟਿਵਿਸਟ ਕੰਮ ਕੀਤਾ, ਦਰਸ਼ਨ ਮਲਕ ਸਾਹਿਬ ਹੁਣ ਜਿਹੜੇ ਲੋਕ ਸਿਨੇਮਾ ਘਰਾਂ 'ਚ ਜਾ ਰਹੇ ਹੈਗੇ ਆ, ਉਹ ਕੀ ਉਹਨਾਂ ਨੂੰ ਵੋਟਰਾਂ ਦੀ ਨਜ਼ਰ ਨਾਲ ਦੇਖੀਏ ਅਸੀਂ, ਦਰਸ਼ਕਾਂ ਦੀ ਨਜ਼ਰ ਨਾਲ ਦੇਖਣਾ ਬੰਦ ਕਰ ਦਈਏ, ਫਿਰ ਉਹਨਾਂ ਦਾ ਕਸੂਰ ਤਾਂ ਨਹੀਂ ਹੈ ਕੋਈ, ਕਿ ਉਹਨਾਂ ਦਾ ਵੀ ਕਸੂਰ ਹੈਗਾ? ਕੇਪੀ ਜੀ ਦੇਖੋ, ਅੱਜ ਦੇ ਟਾਈਮ ਦੇ ਵਿੱਚ ਕਮਰਸ਼ੀਅਲ ਸਿਨੇਮਾ ਚਲਾਉਣਾ ਔਖਾ ਹੋਇਆ ਹੈ, ਤੁਸੀਂ ਵੀ ਸਮਝਦੇ ਭਲੀ ਭਾਤ ਫਿਲਮਾਂ ਦਾ ਹਾਲ ਕੀ ਹੋ ਰਿਹਾ, ਅਤੇ ਇਹੋ ਜਿਹੀਆਂ ਫਿਲਮਾਂ ਦੇ ਉਹ ਜੁੜੇ ਹੋਏ ਲੋਕ ਜਿਹੜੇ ਬੀਜੇਪੀ ਨਾਲ ਜਿਹੜੇ ਰਿਲੇਟਡ ਬੰਦੇ ਜਾਂ ਕੰਟਰੋਵਰਸ਼ਲ ਵਾਲੇ ਬੰਦੇ ਦੇਖਣਗੇ ਫਿਲਮ ਨੂੰ, ਦੂਜਾ ਬੰਦਾ ਨਹੀਂ ਜਾਊਗਾ, ਨਹੀਂ ਹੁਣ ਜੇ ਸਾਡੇ ਵਰਗੇ ਪੱਤਰਕਾਰ ਦੇਖਣਗੇ ਤਾਂ ਉਹਨਾਂ ਨੂੰ ਕਿਸ ਸ਼੍ਰੇਣੀ 'ਚ ਲਾਉਂਗੇ ਤੁਸੀਂ, ਜੇ ਫਿਲਮ ਕ੍ਰਿਟਿਕ ਜਾ ਕੇ ਦੇਖਣਗੇ ਉਹਨਾਂ ਨੂੰ ਕਿਸ ਸ਼੍ਰੇਣੀ 'ਚ ਲਾਉਂਗੇ? ਪੱਤਰਕਾਰਾਂ ਨੇ ਤਾਂ ਸਵੇਰੇ ਆਪਣਾ ਜੋ ਛਾਪਣਾ ਮਸਾਲਾ ਉਹਦੇ ਵਾਸਤੇ ਦੇਖਣੀ ਹੈ ਵੀ ਕੀ ਲੱਭਿਆ ਉਹਦੇ 'ਚ, ਕੀ ਲੋਕਾਂ ਦਾ ਰਿਵਿਊ ਹੈ ਜੀ, ਅਦਰਵਾਈਜ਼ ਮੈਂ ਇੱਕ ਗੱਲ ਨਾਲ ਸਹਿਮਤ ਹਾਂ ਵੀ ਇੱਕ ਬੰਦੇ ਦਾ ਸਾਫ਼ ਸੁਥਰਾ ਕਰੈਕਟਰ 10 ਸਾਲ ਦਾ ਤੁਸੀਂ ਵੀ ਜਾਣਦੇ ਹੋ ਤੇ ਉਹਦੇ ਉੱਪਰ ਮਤਲਬ ਇਸ ਤਰ੍ਹਾਂ ਦੀ ਫਿਲਮ ਬਣਾਉਣਾ, ਐਕਸੀਡੈਂਟਲ ਪ੍ਰਾਈਮ ਮਿਨਿਸਟਰ ਬਣਾਉਣਾ, ਇਹ ਜ਼ਰੂਰ ਓਬਜੈਕਸ਼ਨ ਵਾਲੀ ਗੱਲ ਹੈਗੀ ਆ। ਇਹਦਾ ਟਾਈਟਲ ਕੋਈ ਵਧੀਆ ਹੁੰਦਾ, ਉਹਨਾਂ ਨੂੰ ਵਧੀਆ ਉਹਨਾਂ ਦਾ ਕਰੈਕਟਰ ਦਿਖਾਇਆ ਜਾਂਦਾ, ਉਹ ਅਸੀਂ ਸਾਰੇ ਲੋਕਾਂ ਨੂੰ ਹਜਮ ਹੋਣਾ ਸੀ, ਇੱਕ ਬੰਦੇ ਨੇ ਚੰਗੇ ਕੰਮ ਕੀਤੇ ਸੀ। ਠੀਕ ਹੈ, ਇੱਕ ਹੋਰ ਛੋਟਾ ਜਿਹਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ। ਅਨੁਪਮ ਖੇਰ ਸਾਹਿਬ ਕਹਿੰਦੇ ਆ ਕਿ ਮਨਮੋਹਨ ਸਿੰਘ ਜੀ ਦਾ ਮੈਂ ਫਿਲਮ ਦੇਖਣ ਤੋਂ ਬਾਅਦ ਫੈਨ ਹੋ ਗਿਆ, ਉਸ ਤੋਂ ਪਹਿਲਾਂ ਤਾਂ ਉਹਨਾਂ ਨੇ ਜ਼ਿਕਰ ਨਹੀਂ ਕੀਤਾ ਕਿ ਫਿਲਮ ਕਰਨ ਤੋਂ ਬਾਅਦ ਮੈਂ ਉਹਨਾਂ ਦਾ ਫੈਨ ਹੋ ਗਿਆ। ਸਵਾਲ ਇੱਥੇ ਆ ਕੇ ਰੁਕਦਾ ਹੈਗਾ, ਮਨਮੋਹਨ ਸਿੰਘ ਦੇ ਬਾਰੇ ਅਨੁਪਮ ਖੇਰ ਨੂੰ ਕੀ ਜਾਣਨ ਵਿੱਚ ਇੰਨਾ ਵਕਤ ਲੱਗ ਗਿਆ? ਬ੍ਰੇਕ ਤੋਂ ਵਾਪਸ ਆ ਰਹੇ, ਇਹ ਸਵਾਲ ਬੜਾ ਮਹੱਤਵਪੂਰਨ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ, ਫਿਲਮਾਂ ਵਾਲੀ ਪੋਲੀਟਿਕਸ ਦੇਸ਼ ਨੂੰ ਕਿਹੜਾ ਐਕਸੀਡੈਂਟਲ ਡਰਾਮਾ ਵਿਖਾ ਰਹੀ ਹੈ? ਵੈਰੀ ਸੋਫਤ, ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ 10 ਸਾਲ ਉਹਨਾਂ ਨੇ ਕੰਮ ਕੀਤਾ, ਉਹਨਾਂ ਨੂੰ ਜਾਣਨ ਦੇ ਲਈ ਅਨੁਪਮ ਖੇਰ ਵਰਗੇ ਅਦਾਕਾਰ ਇਹ ਗੱਲ ਕਹਿ ਰਹੇ ਹੈਗੇ ਆ ਕਿ ਜਦੋਂ ਮੈਂ ਉਹਨਾਂ ਬਾਰੇ ਜਾਣਿਆ, ਜਦੋਂ ਮੈਂ ਉਹਨਾਂ ਦੀ ਫੁਟੇਜ ਦੇਖੀ, ਜਦੋਂ ਉਹਨਾਂ ਨੇ ਸਮਝਿਆ, ਉਸ ਤੋਂ ਬਾਅਦ ਮੈਂ ਉਹਨਾਂ ਦਾ ਫੈਨ ਹੋ ਗਿਆ, ਇਸ 'ਤੇ ਕੀ ਕਹੋਗੇ ਤੁਸੀਂ? ਦੇਖੋ, ਅਸੀਂ ਵੀ ਮਤਲਬ ਇਸ ਚੀਜ਼ ਨੂੰ ਕਦੇ ਵੀ, ਜੇ ਆਮ ਆਦਮੀ ਪਾਰਟੀ ਨੇ ਵੀ ਜੇ ਕਦੇ ਵੀ ਮਤਲਬ ਇਸ ਚੀਜ਼ ਜਦੋਂ ਵੀ ਅਗੇਂਸਟ ਕਰਪਸ਼ਨ ਜਦੋਂ ਵੀ ਬੋਲਿਆ, ਕਦੇ ਇਹ ਨਹੀਂ ਅੱਜ ਤੱਕ ਕਿਹਾ ਕਿ ਹਾਂ ਕਿ ਮਨਮੋਹਨ ਸਿੰਘ ਇਜ਼ ਅ ਕਰਪਟ ਪਰਸਨ। ਇੱਕ ਵਾਰ ਵੀ ਮਤਲਬ ਜੇ ਕਿਸੇ ਨੇ ਵੀ ਇਸ ਚੀਜ਼ ਉੱਤੇ, ਉਹਨਾਂ ਦੇ ਕਹਿੰਦੇ ਸੀ ਉਹਨਾਂ ਦੀ ਚੁੱਪੀ ਦੇ ਉੱਤੇ ਜ਼ਰੂਰ ਬੋਲਿਆ ਜਾਂਦਾ ਸੀ ਕਿ ਹਾਂ ਕਿ ਇਹ ਚੁੱਪ ਕਿਉਂ, ਅਨੁਪਮ ਖੇਰ ਨੇ ਵੀ ਕਹੀ ਆ ਕਿ ਇਮਾਨਦਾਰੀ 'ਤੇ ਕੋਈ ਸਵਾਲ ਨਹੀਂ। ਹਾਂ, ਇਮਾਨਦਾਰੀ ਦੇ ਉੱਤੇ ਨਾ ਆਮ ਆਦਮੀ ਪਾਰਟੀ ਨੇ ਸਵਾਲ ਚੁੱਕਿਆ ਹੈ, ਨਾ ਕਦੇ ਕਿਸੇ ਹੋਰ ਪਾਰਟੀ ਨੇ ਸਵਾਲ ਚੁੱਕਿਆ ਹੈ। ਮੇਰੇ ਖਿਆਲ 'ਚ ਕਦੇ ਬੀਜੇਪੀ ਜਾਂ ਅਕਾਲੀ ਦਲ ਨੇ ਵੀ ਕਦੇ ਇਸ ਚੀਜ਼ ਦੇ ਉੱਤੇ ਕਦੇ ਸਵਾਲ ਨਹੀਂ ਚੁੱਕਿਆ ਕਿ ਡਾਕਟਰ ਮਨਮੋਹਨ ਸਿੰਘ ਕਰਪਟ ਸੀ। ਠੀਕ ਹੈ,
ਤੇ ਮੈਂ ਤਾਂ ਚਲੋ ਉਸ ਟਾਈਮ ਹਜੇ ਬੋਰਨ ਨਹੀਂ, ਮਤਲਬ ਮੇਰੇ ਖਿਆਲ ਹਜੇ 1 ਸਾਲ ਦਾ ਹੋਊਗਾ ਜਿਸ ਟਾਈਮ ਦੇ ਉੱਤੇ ਉਹ ਫਾਈਨਾਂਸ ਮਿਨਿਸਟਰ ਬਣੇ ਸੀ, ਤੇ ਜੋ ਸੁਣਿਆ ਸੀ ਕਿ ਉਸ ਟਾਈਮ ਦੇ ਉੱਤੇ ਕਿਸ ਤਰ੍ਹਾਂ ਇਹਨਾਂ ਨੇ ਕ੍ਰਾਈਸਿਸ ਦੇ ਵਿੱਚੋਂ ਦੀ ਕੱਢਿਆ, ਜਦਕਿ ਵਰਲਡ ਦੇ ਵਿੱਚ ਇਕਾਨਮੀ ਸਫ਼ਰ ਕਰ ਰਹੀ ਸੀ, ਤੇ ਇਹਨਾਂ ਨੇ ਆ ਕੇ ਮਤਲਬ ਕਿਸ ਤਰੀਕੇ ਨਾਲ ਇੰਡੀਆ ਨੂੰ ਸੰਭਾਲ ਕੇ ਰੱਖਿਆ, ਤਾਂ ਮਤਲਬ ਉਹਨਾਂ ਦੀ ਐਜੂਕੇਸ਼ਨ ਦੇ ਉੱਤੇ ਕਿਸੇ ਨੂੰ ਕੋਈ ਡਾਊਟ ਨਹੀਂ, ਉਹਨਾਂ ਦੀ ਕ੍ਰੈਡੀਬਿਲਟੀ ਦੇ ਉੱਤੇ ਕਿਸੇ ਨੂੰ ਡਾਊਟ ਨਹੀਂ, ਤਾਂ ਕਿਉਂ ਇਹ ਫਿਰ ਵੀ ਚੁੱਪ ਸੀਗੇ? ਤਾਂ ਇਹ ਇੱਕ ਰੀਜ਼ਨ ਹੋ ਸਕਦਾ ਕਿ ਹਾਂ, ਅਨੁਪਮ ਖੇਰ ਜੀ ਨੇ ਕਿਹਾ ਕਿ ਹਾਂ ਮੈਨੂੰ 7-8 ਮਹੀਨੇ ਲੱਗੇ ਉਹਨਾਂ ਨੂੰ ਹੀ ਸਮਝਣ ਲਈ ਪਹਿਲਾਂ ਕੀ ਇਹੋ ਜਿਹਾ ਰੀਜ਼ਨ ਰਿਹਾ। ਠੀਕ ਹੈ ਦਰਸ਼ਨ ਸਾਹਿਬ, ਜਦੋਂ ਇੱਥੇ ਇੱਕ ਸਵਾਲ ਵੀ ਆਇਆ ਸੀਗਾ ਵੀ ਪ੍ਰੋਪੇਗੰਡਾ ਜਾਂ ਡਾਕੂਮੈਂਟਰੀ ਹੈਗੀ ਹੈ, ਸਵਾਲ ਇਸ ਤੋਂ ਅੱਗੇ ਵੀ ਹੈਗਾ ਬਾਇਓ, ਕੋਈ ਇੱਕ ਦਾਅਵਾ ਵੀ ਕੀਤਾ ਜਾ ਰਿਹਾ ਕਿ ਬਾਇਓਪਿਕ ਹੈ, ਜਦੋਂ ਇਹੋ ਜਿਹੀ ਫਿਲਮ ਬਣਦੀ ਜੇ ਬਾਇਓਪਿਕ ਹੈ ਤਾਂ ਉਦੋਂ ਜਾਂ ਪ੍ਰੋਪੇਗੰਡਾ ਹੈ ਜਾਂ ਜੋ ਵੀ ਤੁਸੀਂ ਕਹਿ ਲਓ, ਉਦੋਂ ਜਿਹੜੇ ਸ਼ਖਸ ਬਾਰੇ ਫਿਲਮ ਬਣ ਰਹੀ ਹੈ ਉਸ ਸ਼ਖਸ ਤੋਂ ਪਰਮਿਸ਼ਨ ਲੈਣੀ ਜ਼ਰੂਰੀ ਹੁੰਦੀ ਹੈ? ਬਹੁਤ ਜ਼ਰੂਰੀ ਹੈ ਜੀ। ਅੱਜ ਪੰਜਾਬ ਦੇ ਵਿੱਚ ਨਿੱਕੇ ਨਿੱਕੇ ਲੋਕਾਂ 'ਤੇ ਕੋਈ ਫਿਲਮ ਬਣਦੀ ਹੈ, ਕੋਈ ਚਮਕੀਲੇ 'ਤੇ ਫਿਲਮ ਬਣਾਉਣਾ ਚਾਹੁੰਦਾ ਸੀ, ਉਹਨਾਂ ਨੇ ਬੜਾ ਅਪਰੋਚ ਕੀਤਾ ਉਹਦੀ ਫੈਮਿਲੀ ਨੂੰ, ਉਹਨਾਂ ਨੇ ਅਲਾਓ ਨਹੀਂ ਕੀਤਾ, ਇੱਕ ਸਿੰਗਰ ਸੀ ਨੋਰਮਲ, ਅਤੇ ਉਹ ਫਿਲਮ ਹੁਣ ਕਿਸੇ ਨੇ ਜਾ ਕੇ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਦੀ ਫੈਮਿਲੀ ਨੇ। ਸ਼ਿਵ ਕੁਮਾਰ ਬਟਾਲਵੀ 'ਤੇ ਜੇ ਫਿਲਮ ਬਣੀ ਹੈ, ਮਨਮੋਹਨ ਸਿੰਘ ਹੋਰਾਂ 'ਤੇ ਫਿਲਮ ਬਣੀ, ਮਨਮੋਹਨ ਸਿੰਘ ਹੋਰਾਂ ਨੇ ਪਰਮਿਸ਼ਨ ਦਿੱਤੀ ਹੋਊਗੀ ਫਿਰ? ਕਿਤੇ ਵੀ ਨਹੀਂ ਆ ਰਿਹਾ ਜੀ, ਉਹਨਾਂ ਨੇ ਕਿਹਾ ਮੈਂ ਕੋਈ ਪਰਮਿਸ਼ਨ ਪਰਮਿਸ਼ਨ ਦਿੱਤੀ ਸੀ ਮਨਮੋਹਨ ਨਹੀਂ ਮੰਗੀ ਨਹੀਂ ਕਿਸੇ ਨੇ, ਤੁਸੀਂ ਦੇਣੀ ਕਿਸੇ ਪਰਮਿਸ਼ਨ ਮੰਗੀ ਨਹੀਂ? ਹਾਂ ਪੁੱਛ ਲਓ ਬੀਜੇਪੀ ਵਾਲੇ ਬੈਠੇ ਨੇ ਫਿਰ ਤਾਂ ਮਸੇ ਕਿ ਉਹਨਾਂ ਨੂੰ ਹਰਿੰਦਰ ਗੋਰ ਜੀ ਹੁਣ ਦੇਖੋ ਤੁਸੀਂ ਬੜੀ ਬਿਹਤਰ ਸਮਝਦੇ ਹੋ। ਦੇਖੋ ਪਹਿਲੀ ਗੱਲ ਤਾਂ ਇਹ ਸਵਾਲ ਪੋਲੀਟੀਕਲੀ ਨਹੀਂ ਹੈ, ਸੈਂਸਰ ਬੋਰਡ ਹੈ, ਸਿਸਟਮ ਦੇ ਐਥਿਕਸ ਨੇ, ਇਹ ਉਹਨਾਂ ਦਾ ਕੰਮ ਹੈ। ਦੂਜੀ ਗੱਲ ਮਨਮੋਹਨ ਸਿੰਘ ਜੀ ਤੋਂ ਪਰਮਿਸ਼ਨ ਲੈਣੀ ਬਣਦੀ ਸੀ ਜਾਂ ਨਹੀਂ? ਪਹਿਲੀ ਗੱਲ ਤਾਂ ਇਹ ਹੈ ਵੀ ਐਥਿਕਸ ਖਤਮ ਹੋ ਚੁੱਕੇ ਆ। ਦੂਜੀ ਗੱਲ ਜਿਹੜਾ ਬੇਸਿਕਸ ਪਰਦਾ ਤੁਸੀਂ ਸਵਾਲ ਚੱਕਿਆ ਇਹਦੇ ਉੱਤੇ ਅੱਜ ਦੀ ਡਿਬੇਟ ਦੇ ਵਿੱਚ ਕਿ ਪਰਦਾ ਕਰੇਗਾ ਡਿਸਾਈਡ, ਇਹ ਸ਼ੁਰੂ ਤੋਂ ਹੀ ਹੈ, ਇਹ ਕੋਈ ਵੈਸੇ ਇੰਨੀ ਨਵੀਂ ਗੱਲ ਨਹੀਂ ਹੈ, ਕਿਉਂਕਿ ਪਬਲਿਸਿਟੀ ਇੱਕ ਬਹੁਤ ਵੱਡਾ ਪਾਰਟ ਹੈ ਪੋਲੀਟਿਕਸ ਦਾ। ਲੀਡਰਸ ਨੂੰ ਉਹਨਾਂ ਦੇ ਕੱਦ ਨਾਲ ਉੱਚਾ ਦਿਖਾਇਆ ਜਾ ਸਕਦਾ ਹੈ ਆਪਣੇ ਮੌਕੇ ਦੇ ਦਾ ਫਾਇਦਾ ਚੱਕਣ ਲਈ, ਜਾਂ ਕਿਸੇ ਨੂੰ ਨੀਵਾਂ ਵੀ ਦਿਖਾਇਆ ਜਾਂਦਾ। ਅਤੇ ਇਸ ਫਿਲਮ ਦੇ ਵਿੱਚ ਇਹ ਚੀਜ਼ ਨਜ਼ਰ ਆ ਰਹੀ ਹੈ ਕਿ ਕਿਤੇ ਨਾ ਕਿਤੇ ਜੇ ਜਦ ਤੁਸੀਂ ਕਿਸੇ ਨੂੰ ਜਿਵੇਂ ਵੱਡਾ ਦਿਖਾਉਣਾ ਹੁੰਦਾ, ਤੁਸੀਂ ਆਪਣਾ ਕੈਮਰਾ ਐਂਗਲ ਥੱਲੇ ਕਰਕੇ ਉਹਨੂੰ ਬੜਾ ਉਹਦਾ ਲੰਬਾ ਕੱਦ ਦਿਖਾ ਦਿੰਦੇ ਹੋ ਬੰਦੇ ਦਾ, ਉਸ ਸ਼ਖਸੀਅਤ ਦਾ। ਇੱਥੇ ਮੈਨੂੰ ਲੱਗਦਾ ਹੈ ਕਿ ਸਰਦਾਰ ਸਾਹਿਬ, ਸਰਦਾਰ ਮਨਮੋਹਨ ਸਿੰਘ ਜੀ ਨੂੰ ਥੋੜ੍ਹਾ ਜਿਹਾ ਜਿਹੜੀ ਉਹਨਾਂ ਦੀ ਅਸਲੀ ਹਕੀਕਤਨ ਪਰਸਨੈਲਿਟੀ ਹੈ, ਜਿਹੜਾ ਉਹਨਾਂ ਦਾ ਜੀਨੀਅਸ ਹੈ, ਜਿਹੜਾ ਉਹਨਾਂ ਦੀ ਮਾਈਂਡ ਦੀ ਪਾਵਰ ਹੈ, ਉਹਨੂੰ ਇਹਨਾਂ ਨੇ ਛੋਟਾ ਕਰਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਵੇਂ ਉਹੀ ਗੁਣਮੁਣ ਜੀ ਕਰੀ ਜਾਂਦੇ ਨੇ। ਅਤੇ ਰੈਦਰ ਦੈਨ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਵੀ, ਚਾਹੇ ਕਿਤਾਬ ਦਾ ਨਾਂ ਸੀਗਾ ਮੈਂ ਮੰਨਦਾ, ਲੇਕਿਨ ਸਾਇਲੈਂਟ ਪ੍ਰਾਈਮ ਮਿਨਿਸਟਰ ਵੀ ਕਹਿ ਸਕਦੇ ਸੀ, ਕਿਉਂਕਿ ਅਗਰ ਸਾਇਲੈਂਟ ਪ੍ਰਾਈਮ ਮਿਨਿਸਟਰ, ਨਹੀਂ ਮੈਮ, ਅਗਰ ਸਾਇਲੈਂਟ ਪ੍ਰਾਈਮ ਮਿਨਿਸਟਰ ਕਹਿ ਦਿੰਦੇ ਤਾਂ ਉਹਦੇ ਨਾਲ ਇਹ ਹੋ ਜਾਂਦਾ ਵੀ ਸ਼ਾਇਦ ਇੱਕ ਕੰਟਰਾਸਟ ਬਣ ਜਾਂਦਾ ਅੱਜ ਦੇ ਪ੍ਰਧਾਨ ਮੰਤਰੀ ਸਾਹਿਬ ਨਾਲ, ਕਿ ਉਹ ਮਤਲਬ ਕਿਉਂਕਿ ਉਹ ਬੜੇ ਖਾੜਕੂ ਟਾਈਪ ਬੋਲਦੇ ਜ਼ਿਆਦਾ ਨੇ, ਤਾਂ ਇਹ ਸਾਇਲੈਂਟ ਸੀਗੇ। ਪਰ ਇਹ ਤਾਂ ਆਪਣੀ ਇਹ ਨਹੀਂ ਲੱਗਦਾ ਕਿ ਅਸੀਂ ਮਨਮੋਹਨ ਸਿੰਘ ਦੇ ਸਾਰੇ ਮੋਦੀ ਸਾਹਿਬ ਦਾ ਵਿਰੋਧ ਕਰ ਰਹੇ ਹਾਂ? ਵਿਰੋਧ ਇੱਥੇ ਬੇਸਿਕਲੀ ਹੋ ਰਿਹਾ ਜੀ ਕਿ ਸਭ ਤੋਂ ਪਹਿਲਾਂ ਜਿਹੜੀ ਜਦੋਂ ਅਸੀਂ ਜਿਵੇਂ ਕਿਹਾ ਵੀ ਮਨਮੋਹਨ ਸਿੰਘ ਜੀ ਤੋਂ ਪਰਮਿਸ਼ਨ ਹੋਣੀ ਚਾਹੀਦੀ ਸੀ, ਦੂਜਾ ਇਹ ਕਿ ਹੀ ਹੈਜ਼ ਸਰਟਨਲੀ ਬੀਨ ਕੈਰੀਕੈਚਰਡ, ਥਰਡਲੀ ਦੇਰ ਆਰ ਦਿਸ ਇਜ਼ ਅ ਡਾਇਰੈਕਟਲੀ ਪੋਲੀਟੀਕਲ ਮੂਵੀ ਵਿਚ ਹੈਜ਼ ਬੀਨ ਮੇਡ, ਰਾਜਨੀਤੀ ਪੋਲੀਟੀਕਲ ਮੂਵੀ, ਬੜਾ ਸ਼ਬਦ ਮੈਂ ਨੋਟ ਕਰ ਲਿਆ, ਡਾਇਨੈਸਟੀ ਦੇ ਉੱਤੇ ਇਹਦੇ ਸਵਾਲ ਚੱਕੇ ਗਏ ਨੇ ਵੀ ਡਾਇਨੈਸਟਿਕ ਹੈ, ਵੀ ਮੈਂ ਪੁੱਛਣਾ ਚਾਹੁੰਦਾ ਵੀ ਕਿਹੜੀ ਕਿਹੜੀ ਪਾਰਟੀ ਦੀ ਡਾਇਨੈਸਟੀ ਨਹੀਂ ਹੈਗੀ? ਔਲਖ ਸਾਹਿਬ ਇੱਕ ਚੰਗਾ ਰੁਝਾਨ ਹੈ ਕਿ ਜੇ ਹੁਣ ਇੱਕ ਫਿਲਮ ਬਣੀ ਆ, ਉਦੋਂ ਬਾਅਦ ਕਾਂਗਰਸ ਨੇ ਵੀ ਕਹਿ ਤਾ ਵੀ ਅਸੀਂ ਵੀ ਇਹੋ ਜਿਹੀ ਫਿਲਮ ਬਣਾਵਾਂਗੇ, ਜੇ
ਸਿਆਸੀ ਪਾਰਟੀ ਦੇ ਟਵਿੱਟਰ ਹੈਂਡਲ ਤੋਂ ਇਹ ਫਿਲਮਾਂ ਰੀਟਵੀਟ ਟਵੀਟ ਕੀਤੀਆਂ ਜਾਂਦੀਆਂ ਹੈਗੀਆਂ, ਫਿਰ ਉਹਦਾ ਮਤਲਬ ਹੈ ਕੀ ਹੈ? ਉਹ ਜਦੋਂ ਇਹ ਸਵਾਲ ਉਹਨਾਂ ਨੂੰ ਕੀਤਾ ਜਾਂਦਾ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦਿਆਂ ਨੂੰ, ਇਹ ਗੱਲ ਕਹਿੰਦੇ ਆ ਕਾਂਗਰਸ ਵੀ ਸਮੇਂ ਸਮੇਂ 'ਤੇ ਰੀਟਵੀਟ ਕਰਦੀ ਰਹੀ ਹੈ, ਹੁਣ ਦਾ ਮਤਲਬ ਕੀ ਹੈ? ਰੁਝਾਨ ਖਤਰਨਾਕ ਨਹੀਂ ਹੈਗਾ? ਮੈਂ ਲੱਗਦਾ ਹੁਣ ਇਸ ਤੋਂ ਬਾਅਦ ਕਾਂਗਰਸ ਵਾਲੇ ਫਿਲਮ ਬਣਾਉਣਗੇ ਤੇ ਫਿਰ ਦੁਬਾਰਾ ਫਿਰ ਉਹੀ ਫਿਲਮ ਬਣਾਉਣਗੇ, ਵਿੱਚ ਕੁਛ ਹੋਰ ਬਣੂਗਾ। ਤੇ ਮੈਨੂੰ ਲੱਗਦਾ ਤੁਹਾਡੀ ਫਿਲਮ ਇੰਡਸਟਰੀ ਨੂੰ ਵੰਡ ਦੇਣਾ ਇਹਨਾਂ ਨੇ। ਖਤਮ ਕਰੋ, ਸਭ ਨੂੰ ਬਣਾਉਣ ਦਿਓ ਆਪਣੀ ਆਪਣੀ ਫਿਲਮਾਂ, ਆਜ਼ਾਦੀ ਆ ਸਭ ਨੂੰ ਕਹਿਣ ਦਿਓ ਗੱਲਾਂ, ਫਿਰ ਖਤਮ ਕਰੋ ਜੀ ਸਾਰਾ ਕੁਛ। ਕਿਉਂ ਆ, ਕਿਸੇ ਫਿਲਮ ਨੂੰ ਬੈਨ ਕਰ ਦਿੱਤਾ ਜਾਂਦਾ, ਕਿਸੇ ਨੂੰ ਚਲਾ ਦਿੱਤਾ ਜਾਂਦਾ, ਕਿਸੇ ਦੇ ਟਾਈਟਲ ਦੇ ਉੱਤੇ ਰੌਲਾ ਜੀ, ਫਿਰ ਓਪਨ ਕਰੋ ਨਾ ਜਿਵੇਂ ਫੋਰਨ 'ਚ ਹੈ ਜੀ ਸਾਰਾ ਕੁਛ। ਨਹੀਂ ਕਿਹੜੀ ਫਰੀਡਮ ਸਾਡੇ ਕੋਲ ਕਿਹੜੀ ਹੈਗੀ ਹੈ ਜੇ ਅਸੀਂ ਇਸ ਫਿਲਮ 'ਤੇ ਵਿਵਾਦ ਖੜਾ ਕਰਤਾ, ਫਿਰ ਸਾਡੇ ਕੋਲ ਫਰੀਡਮ? ਹਾਂ ਫਰੀਡਮ ਹੈ ਹੀ ਨਹੀਂ ਕੁਛ ਵੀ, ਫਰੀਡਮ ਹੈ ਨਹੀਂ। ਮੈਂ ਕਹਿੰਦਾ ਕਾਂਗਰਸ ਨੂੰ ਬਿਲਕੁਲ ਵਿਵਾਦ, ਇਹਨਾਂ ਨੂੰ ਆਪਣੀ ਫਿਲਮ ਬਣਾ ਦੇਣੀ ਚਾਹੀਦੀ ਸੀ, ਦਬਦਾ ਇਹ ਮੋਦੀ 'ਤੇ ਫਿਲਮ ਬਣਾ ਦੇਣ, ਇਹ ਹੁਣ ਕਰਨ ਲੱਗ ਗਿਆ। ਹਾਂਜੀ ਮੈਂ ਤਾਂ ਇਹ ਆਪਣੇ ਸੇਮ ਡੇ ਇਹ ਰਿਲੀਜ਼ ਕਰ ਦਿੰਦੇ ਬਣਾ ਕੇ, ਜਦੋਂ ਇਹਨਾਂ ਨੂੰ ਪਤਾ ਲੱਗਿਆ ਸੀ। ਪਤਾ ਗੱਲ ਕੀ ਹੈ, ਆਮੋ ਸਾਹਮਣੀਆਂ ਲੱਗਦੀਆਂ ਪਤਾ ਲੱਗਦਾ। ਦੇਖੋ ਇਹ ਸਾਡੀ ਕਾਂਗਰਸ ਜਿਹੜੀ ਪਾਰਟੀ ਲੈਵਲ 'ਤੇ, ਅਸੀਂ ਜਿਹੜਾ ਸੰਵਿਧਾਨ ਦੇ ਵਿੱਚ ਜਿਹੜੀ ਬੋਲਣ ਦੀ ਗੱਲ ਕਰਨ ਦੀ ਆਪਣੀ ਆਪਣੇ ਜਿਹੜੇ ਅੰਦਰਲੇ ਬਲਬਲੇ ਹੈਗੇ ਪ੍ਰਗਟ ਕਰਨ ਦੀ ਹਰ ਇੱਕ ਨੂੰ ਅਧਿਕਾਰ ਹੈਗਾ, ਆਰਟੀਕਲ 19 ਦੇ ਵਿੱਚ ਸਭ ਨੂੰ ਅਧਿਕਾਰ ਹੈਗਾ। ਇਸ ਕਰਕੇ ਜਿਹੜੇ ਪਾਰਟੀ ਨੇ ਪਾਰਟੀ ਲੈਵਲ 'ਤੇ ਜਾਂ ਸਾਡੀ ਕਾਂਗਰਸ ਕਿਸੇ ਸਟੇਟ ਲੈਵਲ 'ਤੇ ਜਿੱਥੇ ਸਾਡੀ ਸਰਕਾਰਾਂ ਹੈਗੀਆਂ ਨੇ, ਇਸ ਨੂੰ ਫਿਲਮ ਨੂੰ ਬੈਨ ਕਰਨ ਦਾ ਇਹਦਾ ਬਿਲਕੁਲ ਮਨਾ ਕਰਤਾ ਸੀ ਲੀਡਰਸ਼ਿਪ ਨੇ। ਇੰਡੀਵਿਜੁਅਲ ਲੈਵਲ 'ਤੇ ਹੈਗੇ, ਕੋਈ ਕਹਿੰਦਾ ਮੈਂ ਫਿਲਮ ਬਣਾਉਣੀ ਹੈ ਕਿ ਸਾਡੇ ਪੰਜਾਬ ਦੇ ਲੀਡਰ ਤੱਕ ਆਇਆ ਸੀ ਮੈਂ ਬਣਾਵਾਂਗਾ, ਇੱਕ ਹੋਰ ਇਹ ਜਿਹੜੇ ਪ੍ਰੋਟੈਸਟ ਵੀ ਹੋ ਰਹੇ ਇੰਡੀਵਿਜੁਅਲ ਲੈਵਲ 'ਤੇ ਹੈ, ਪਾਰਟੀ ਲੈਵਲ 'ਤੇ ਨਹੀਂ ਹੈਗੇ। ਇੱਕ ਲੇਕਿਨ ਜੋ ਤੁਸੀਂ ਬਹੁਤ ਇੰਪੋਰਟੈਂਟ ਗੱਲ ਕੀਤੀ, ਇੱਕ ਹੋਰ ਜਿਹੜੀ ਤੁਸੀਂ ਜੜ ਤੱਕ ਮੈਨੂੰ ਲੱਗਦਾ ਪਹੁੰਚ ਕੇ ਤੁਸੀਂ ਗੱਲ ਦੀ, ਵੀ ਜਿੱਥੇ ਆਪਣੇ ਜਿੰਨੇ ਆਪਣੇ ਪੈਨਲਸ ਬੈਠੇ ਨੇ, ਚਲੋ ਮੈਡਮ ਜੀ ਤਾਂ ਮਜਬੂਰੀ ਹੈਗੀ ਇਹਨਾਂ ਨੇ ਤੁਹਾਨੂੰ ਸਪੋਰਟ ਕਰਨੀ ਕਰਨੀ ਹੈ, ਕਿਤੇ ਨਾ ਕਿਤੇ ਇਸ ਮੂਵੀ ਦਾ, ਇਸ ਫਿਲਮ ਦਾ, ਇਸ ਬੀਜੇਪੀ ਦੀਆਂ ਉਲਟਾ ਪਏਗਾ ਇਹ ਉਲਟਾ, ਜਿਹੜਾ ਇਹਦਾ ਬੈਨੀਫਿਟ ਲੈਣ ਦੀ ਕੋਸ਼ਿਸ਼ ਕਰ ਰਹੇ ਨਾ ਜੀ ਇਹ। ਤੁਸੀਂ ਕਹਿੰਦੇ ਵਿਰੋਧ ਆ ਗਿਆ ਬੀਜੇਪੀ ਦਾ, ਵਿਰੋਧ ਆ ਗਿਆ ਮੋਦੀ ਦਾ, ਵਿਰੋਧ ਆ ਗਿਆ। ਮੈਂ ਤਾਂ ਬਲਕਿ ਇਹੀ ਗੱਲ ਕਹਿਣਾ ਚਾਹੁੰਦੀ ਆਪਾਂ ਡਰਦੇ ਕਿਉਂ? ਨਹੀਂ ਡਰਦੇ ਸੀ, ਆਪਾਂ ਨੂੰ ਵਿਸ਼ਵ ਵੈਲਕਮ ਕ੍ਰਿਟਿਸਿਜ਼ਮ ਕਈ ਵਾਰ ਇਹਦੇ ਤੇ ਜਾਏਗਾ, ਇਹਨਾਂ ਨੂੰ ਦੇਣ ਦੇ ਜਿਹੜੇ ਹੈ ਨਾ ਉਲਟਾ ਜਿਹੜਾ ਨਾ ਕਰਨ ਦੀ ਬਜਾਏ ਤੁਹਾਨੂੰ ਲੱਗਦਾ ਕਿ ਮੋਦੀ ਨਹੀਂ? ਮੈਂ ਤਾਂ ਪਹਿਲੀ ਗੱਲ ਤੇ ਮੈਨੂੰ ਕੋਈ ਡਰ ਨਹੀਂ ਹੈ, ਕਿਉਂਕਿ ਅਜਿੰਦਰ ਕੌਰ ਜੀ ਜਿਹੜੀ ਗੱਲ ਸਵੈ ਸਾਹਿਬ ਕਹਿ ਰਹੇ ਸੀ, ਨਹੀਂ ਮੈਂ ਤਾਂ ਇਹਦਾ ਮਤਲਬ ਇਹ ਨਿਕਲਦਾ ਕਿ ਮੋਦੀ ਸਾਹਿਬ ਨੂੰ ਨੁਕਸਾਨ ਹੋਊਗਾ ਇਸ ਫਿਲਮ ਦਾ। ਨਹੀਂ ਮੈਂ ਤੇ ਆਰਟ ਪ੍ਰੋਮੋਟਰ ਵੀ ਆ, ਮੈਂ ਤੇ ਫਿਲਮ ਨੂੰ ਦੇਖਦੀ ਹਾਂ ਹੋਰ ਐਂਗਲ ਨਾਲ, ਮੈਂ ਇਹ ਪੋਲੀਟੀਕਲ ਐਂਗਲ ਨਾਲ ਦੇਖਣਾ ਹੀ ਬੰਦ ਕਰੀਏ ਪਹਿਲਾਂ ਤਾਂ, ਇਹ ਤਾਂ ਗੱਲ ਹੀ ਬਿਲਕੁਲ ਬੇਸਿਕਲੀ ਗਲਤ ਹੈ। ਮਾਨਯੋਗ ਮਨਮੋਹਨ ਸਿੰਘ ਜੀ ਸਾਬਕਾ ਪ੍ਰਧਾਨ ਮੰਤਰੀ ਇੱਕ ਪਰਸਨੈਲਿਟੀ ਸੀ, ਹੈ, ਰਹਿਣਗੇ, ਉਹਨੂੰ ਦੁਨੀਆ 'ਤੇ ਕੋਈ ਨਹੀਂ ਝੁਠਲਾ ਸਕਦਾ। ਦੂਸਰੀ ਗੱਲ ਹੈ ਫਿਲਮ ਦੇ ਵਿੱਚ ਆਰਟ ਦਾ, ਆਰਟ ਦੇ ਪੱਖ ਤੋਂ ਉਹਨੂੰ ਵੇਖੋ ਤੁਸੀਂ ਉਹਨੂੰ, ਕਈ ਵਾਰੀ ਤੁਸੀਂ ਕੋਸ਼ਿਸ਼ ਕਰਦੇ ਕਿਸੇ ਦਾ ਕ੍ਰਿਟਿਸਿਜ਼ਮ ਕਰਦੇ ਹੋਰ ਉੱਚਾ ਹੋ ਜਾਂਦਾ, ਐਸਾ ਨਹੀਂ ਹੁੰਦਾ। ਯਾਨੀ ਕਿ ਮਨਮੋਹਨ ਸਿੰਘ ਜੀ ਦਾ ਕੱਦ ਇਸ ਫਿਲਮ ਦੇ ਨਾਲ ਉੱਚਾ ਹੋ ਜਾਵੇਗਾ? ਹਰਜਿੰਦਰ ਕੌਰ ਜੀ, ਮੈਂ ਕਹਿੰਦੀ ਤੁਹਾਨੂੰ ਆਪਣੇ ਆਪ 'ਚ ਯਕੀਨ ਹੋਣਾ ਚਾਹੀਦਾ, ਤੁਹਾਨੂੰ ਕਿਸੇ ਗੱਲ ਦਾ ਡਰ ਹੀ ਹੋਣਾ ਚਾਹੀਦਾ। ਮਤਲਬ ਜਿਹੜੇ, ਚਲੋ ਇਹ ਗੱਲ ਮੈਨੂੰ ਲੱਗਦਾ ਹਰਜਿੰਦਰ ਕੌਰ ਜੀ ਦੇ ਦਿਲ ਤੋਂ ਆ ਰਹੀ ਆ ਪਾਰਟੀ ਲਾਈਨ ਤੋਂ, ਜਿਹੜੇ ਲੋਕ ਮਹਾਨ ਹੁੰਦੇ ਆ ਉਹ ਕ੍ਰਿਟਿਸਿਜ਼ਮ ਨੂੰ ਵੈਲਕਮ ਕਰਦੇ ਆ। ਚਲੋ ਠੀਕ ਹੈ, ਇੱਕ ਹੋਰ ਛੋਟਾ ਬ੍ਰੇਕ ਲਵਾਂਗੇ, ਫਿਰ ਤੋਂ ਵਾਪਸ ਆਵਾਂਗੇ ਆਖਰੀ ਹਿੱਸੇ ਵਿੱਚ ਹੋਵਾਂਗੇ ਅਸੀਂ, ਤੇ ਕੀ ਪਰਦਾ ਤੈਅ ਕਰੇਗਾ ਪੀਐਮ ਦਾ ਕਾ ਸਵਾਲ, ਅਸੀਂ ਇਹੋ ਪੁੱਛ ਰਹੇ ਹੈਗੇ ਆ। ਇਸ ਸਵਾਲ ਦੇ ਨਾਲ ਸਵਾਲ ਇੱਥੇ ਆ ਕੇ ਰੁਕ ਜਾਂਦਾ ਹੈਗਾ ਕਿ ਜਿਹੜੀ ਨੈਗੇਟਿਵ ਪਬਲਿਸਿਟੀ ਆ ਉਸਨੂੰ ਆਧਾਰ ਬਣਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ ਹੈਗੀ? ਕਈ ਵਾਰ ਇਹ ਹੁੰਦਾ ਕਿ ਫਿਲਮ ਚੱਲਣੀ ਨਹੀਂ ਹੁੰਦੀ ਗੀ, ਅਸੀਂ ਲੋਕ ਇੱਥੇ ਚਰਚਾ ਕਰਕੇ ਸ਼ਾਇਦ ਫਿਲਮ ਉਹ ਚਲਵਾ ਵੀ ਦਿੰਦੇ ਹੈਗੇ ਆ, ਬਹੁਤ ਸਾਰੇ ਸਵਾਲ ਇਹੋ ਜਿਹੇ ਵੀ ਹੈਗੇ ਆ, ਪਰ ਜੇ ਮੀਡੀਆ ਸਵਾਲ ਨਹੀਂ ਕਰੂਗਾ ਤਾਂ ਸ਼ਾਇਦ ਸਵਾਲਾਂ ਦਾ ਦਮ ਘੁੱਟਣ ਲੱਗ ਪਵੇਗਾ ਅਤੇ ਤੁਹਾਨੂੰ ਸਮਝ ਨਹੀਂ ਆਵੇਗੀ ਕਿ ਇਹ ਪੋਲੀਟਿਕਸ ਕਰਤੀ ਕੀ ਹੈਗੀ ਆ, ਕਿਉਂਕਿ ਪਰਦੇ ਪਿੱਛੇ ਬਹੁਤ ਕੁਛ ਹੈ, ਪਰਦੇ ਅੱਗੇ ਕੁਛ ਹੋਰ ਦਿਖਦਾ ਹੈਗਾ। ਬ੍ਰੇਕ ਤੋਂ ਵਾਪਸ ਆ ਰਹੇ ਹਾਂ, ਸਵਾਲ ਅਸੀਂ ਇਹ ਪੁੱਛ ਰਹੇ ਹਾਂ ਫਿਲਮਾਂ ਵਾਲੀ ਪੋਲੀਟਿਕਸ ਦੇਸ਼ ਨੂੰ ਕਿਹੜਾ ਐਕਸੀਡੈਂਟਲ ਡਰਾਮਾ ਵਿਖਾ ਰਹੀ ਹੈ? ਦਰਸ਼ਨ ਮਲਿਕ ਸਾਹਿਬ, ਮੈਨੂੰ ਇੱਕ ਸਵਾਲ ਦਾ ਜਵਾਬ ਦਿਓ ਤੁਸੀਂ। ਅਸੀਂ ਮਨਮੋਹਨ ਸਿੰਘ ਜੀ ਬਾਰੇ ਜੋ ਸਵਾਲ ਕਰਦੇ ਹਾਂ, ਤੁਸੀਂ ਸਾਰੇ ਲੋਕ ਇਹ ਗੱਲ ਕਹਿ ਰਹੇ ਹੋ ਕਿ ਮਨਮੋਹਨ ਸਿੰਘ ਦੇ ਕੱਦ ਨੂੰ ਨੀਵਾਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਉਹਨਾਂ ਨੇ ਕੰਮ ਕੀਤੇ ਆ ਜਾਂ ਸਿੱਖੀ ਦਾ ਪਹਿਰਾਵਾ ਹੈਗਾ ਉਸ ਸਾਰੇ 'ਤੇ ਵੀ ਫਰਕ ਪੈਂਦਾ ਹੈਗਾ। ਫਿਰ ਅਸੀਂ ਇੱਥੇ ਆ ਕੇ ਕਿਉਂ ਭੁੱਲ ਜਾਂਦੇ ਹਾਂ ਕਿ ਸੋਨੀਆ ਗਾਂਧੀ ਦੇ ਬਾਰੇ ਵੀ ਇਸ ਫਿਲਮ ਵਿੱਚ ਹੈਗਾ, ਸੋਨੀਆ ਗਾਂਧੀ ਨੂੰ ਨੈਗੇਟਿਵ ਦਿਖਾਇਆ ਗਿਆ, ਸੋਨੀਆ ਗਾਂਧੀ ਬਾਰੇ ਕਿਉਂ ਨਹੀਂ ਚਰਚਾ ਹੋ ਰਹੀ, ਇਹਦੀ ਵਜ੍ਹਾ ਕੀ ਹੈ? ਕਿਉਂਕਿ ਫਿਰ ਔਰਤ ਵਾਲਾ ਪੱਖ ਉੱਥੇ ਆ ਜਾਊਗਾ। ਉਹਦੀ ਕਿਪੀ ਜੀ ਵਜ੍ਹਾ ਇਹ ਆ ਕਿ ਜਿਹੜਾ ਚੰਗਾ ਬੰਦਾ ਹੁੰਦਾ ਸਵਾਲ ਉਹਦੇ 'ਤੇ ਉੱਠਦਾ, ਉਹਦੇ ਬਾਰੇ ਜੇ ਕੋਈ ਗਲਤ ਬੋਲਿਆ ਜਾਂਦਾ ਜੀ, ਅਤੇ ਦੇਖੋ ਮੈਡਮ ਸੋਨੀਆ ਜੇ ਪੋਲੀਟਿਕਸ ਦੇ ਵਿੱਚ ਉਹਨਾਂ ਦਾ ਇੱਕ ਅਲੱਗ ਤਰ੍ਹਾਂ ਦਾ ਕਰੈਕਟਰ ਹੈਗਾ ਜੀ, ਅਤੇ ਜਿਹੜੇ ਮਨਮੋਹਨ ਸਿੰਘ ਜੀ ਆ ਉਹਨਾਂ ਨੇ ਉਹ ਕੰਮ ਕੀਤਾ ਕੰਟਰੀ ਦੇ ਵਿੱਚ ਜਿਹੜਾ ਬੜਾ ਔਖਾ, ਇਸ ਕੰਟਰੀ ਨੂੰ ਫਾਈਨੈਂਸ਼ੀਅਲ ਉਹਦੇ ਕ੍ਰਾਈਸਿਸ 'ਚੋਂ ਕੱਢਣਾ ਬੜਾ ਔਖਾ ਸੀਗਾ, ਉਹਨਾਂ ਨੇ ਕੱਢ ਕੇ ਲਿਆਂਦਾ। ਅੱਜ ਸਾਡੇ ਹੱਥ 'ਚ ਮੋਬਾਈਲ ਨੇ, ਅਸੀਂ ਜਿੱਥੋਂ ਤੱਕ
इस करके जेडे समझदार लोग आ वो ये समझते हैं भी उन्होंने एक्सीडेंटल प्राइम मिनिस्टर कहना गलत है। ठीक है ओलक साहब एक सवाल बड़ा हल्का है का, पर ये रिव्यू दे विच सामने आया जो दर्शकों ने असी गलबात की है उन्होंने जो कोई दर्शकों ने यह गल कही हैगी है कि जिहड़ी औरतां हैगियां वो इस फिल्म देख के ज़्यादा खुश नज़र आ रही बजाय मर्दां दे उनकी वजह कहते कि जो औरतें इस करके खुश नजर आ रही हैं कि सानू दब्बू घर वाला मिलता रहे कि असी साडा हुक्म चलता रहे। वैसे मैं सवाल नहीं लेना चाहता सी पर सवाल आया मैं इस करके आ रहा इस करके पूछ रहा तुम चलो तो एक कहावत आ भी ब्याह होने तो बाद वैसे ही परिस्थिति बन जाती है कि बंदा ज चुप रहे ज बोले दो गल् ही होंदिया ने तो मतलब चलो एक सोच है वह तो हासोहीनी गल है। ठीक है हासोहीनी गल गुरने साहब मैं एक नैगेटिव पब्लिसिटी की गल की थी उनका भी जवाब दे दी थोड़ा जा एक सवाल मैं होर नाल कर रहा है अक्षय खन्ना मरहूम विनोद खन्ना के सपुत्र ने अक्षय खन्ना जो ये सवाल किया जाता है कि तुम ये किरदार क्यों चुनिया वो कहते मेरे को किरदार सामने आया मैं फिल्म वैसे भी घट करना तो मैं लग्या कि इस किरदार में जाना तो मैं करना चाहिए अक्षय खन्ना तो जो दोबारा सवाल किया गया कि तुम सियासत में एंट्री मारने की कोशिश तो नहीं लगे हुए अक्षय खन्ना कहते जो मैं सियासत चुना तो मैं बहुत पहला आ जाता मेरा काम ही नहीं है सियासत तो फिर सारे कहते बीजेपी का प्रोपेगंडा क्योंकि अक्षय खन्ना का भी बीजेपी घराने रबता अनुपम खेर का भी संबंध है फिर आप कितने जाके रुकेंगे सारे का संबंध है डायरेक्टर भी चलो उन्होंने एक इल्जाम भी लगे जीएसटी वाला इल्जाम भी लगे बिल्कुल लेट्स लुक एट इट सिंपली कि असी भी कह रहे हैं मैडम ने भी कहा पोलीटिकल एंगल न फिल्मों ना देखो द फैक्ट इज दैट द फिल्म इज पोलीटिकल नो वन कैन डिनाई दैट और फिल्म हमेशा किसी एंगल तो बनती है या पोलीटिकल होंगी है या ड्रामा होंगे या मेलो ड्रामा होंगे रोमांस होंगे मिस्ट्री होंगी है सो दिस इज सर्टनली अ पोलीटिकल काइंड ऑफ अ बायोपिक एंड इट इज सटायर ऑन अ पर्सनैलिटी नो वन कैन डिनाई दिस सैकेंडली जी चीज़ है जो तुम इस फिल्म की जी पंच लाइन है बार बार दिखाई है जो उसे देखिए तो पंच लाइन की है कि सोनिया जी डायरेक्टली कह उन्होंने तो कहाया जा रहा है सुजैन जी लेडी है जी कि उन्होंने करैक्टर कर रही है सुजैन कह रही है अनुपम खेर जी यानी मनमोहन सिंह जी कि अगर ऐसी इतनी करप्शन होती रही तो राहुल गांधी प्रधानमंत्री कैसे बनेंगे। अब देखिए इस दूसरी बात है इस फिल्म की टाइमिंग देखो आप अब इधर यहां पे राहुल गांधी इस कांग्रेस के सबसे बड़े उम्मीदवार के रूप में उभर के आ रहे हैं और उनका उनकी खिलाफत और यहां पे एक ये डायलॉग है जिसको कि हम लोग मतलब ये फिल्म बेस्ड इस चीज के इर्द गिर्द सो इसलिए इस करके गुरने साहब जी असं इदा सोचिए कि इदा बंद कमर में होंगे कि मनमोहन सिंह यह सवाल किया गया हो जो तुम इदा ही करप्शन होंगी रही राहुल गांधी प्रधानमंत्री क्यों बन गए। मैनू नहीं लगता कि वह जे 10 साल इन्नी छेती होंगी राहुल गांधी प्रधानमंत्री बन की या सोनिया जी यह होंगे कि मैं राहुल गांधी प्रधानमंत्री बनाना है तो वह 10 साल नहीं फिर मनमोहन सिंह जी उत्थे रह सकते मनमोहन सिंह जी 10 साल इस देश के फिल्म दे आने तो बाद कि मनमोहन सिंह दोबारा प्रधानमंत्री के उम्मीदवार तो नहीं बन जाएंगे हूँ वो मैंने लगता कि बहुत उम्र याफ्ता हो चुके ने ते हूँ उन्होंने शायद इन्ना शीला दीक्षित जी 80 साल दे विच चलो पर फिर भी आई थिंक बहुत यूथ को बहुत टैलेंट है सर कांग्रेस कोई कमी नहीं बीजेपी को भी तुम डॉक्टर मनमोहन सिंह खरा पॉलिटिशियन मानते हो या ब्यूरोक्रेट मानते हो मैं उन्होंने ज्यादा ब्यूरोक्रेट मानता एडमिनिस्ट्रेटर कम ब्यूरोक्रेट एडमिनिस्ट्रेटर ही होंगे ने ठीक है तो जी गल इस जी मूवी की टाइमिंग की गल टाइमिंग प्लस जोड़ा ट्रेलर है मेन चीज़ जी बलवंत जी ने कही है कि ट्रेलर के जिस तरीके पॉइंट किया गया कि दिखाया ही बार बार हो ही गया कि हाँ सोनिया गांधी किस तरीके लीड कर रहे हैं मनमोहन सिंह ठीक है वो चीज़ गलत है ते जिहड़ी इस तो पहला एक पॉइंट हो रहा सी कि हाँ इन्हों तो परमिशन लिती गई होएगी देखो विदाउट परमिशन किसी के उत्ते भी जो बायोपिक बन रही हो उस दे उत्ते परमिशन लेनी कंपलसरी है ते मैनू नहीं लगता कि उन्होंने की समझे बायोपिक समझिए इट्स मोर लाइक अ बायोपिक इट्स अ बायोपिक एक्चुअली ठीक है ते सीक्वेंशियल हाँ सीक्वेंशियल बायोपिक है डॉक्यूमेंट्री फॉर्मेट एक होर चीज है जिहड़ी हुण इह मूवी है इहनू पोलिटिकल आपां किस क्यों ना देखिए जे यही सेम मूवी कांग्रेस पार्टी वालों बनाई जाती तो असी सोच मतलब सोचते कि हाँ यह मनमोहन सिंह नू एक वधिया तरीके ना मतलब दिखा रहे ने भी की इन्होंने देश के लिए किया एक नैगेटिव रोल दे विच कांग्रेस के कुछ लोगों नू नैगेटिव दे विच दिखाया गया है तो नो डाउट जो एक मनमोहन सिंह मन रहे ने उन्हां दी वो भी एक तरह का नैगेटिव रोल ही होया ना ठीक है ठीक ठीक हरजिंदर कौर जी तुसी कह रहे हो कि सानू पोलीटिकल नजरिए नाल फिल्म नूं देखना चाहिए था जे चोणां हुण आ रही है चोणां दे दौरान चलो मैं इत्थे गल करदा बादल साहब बारे फिल्म बने तुहानूं उतराज तो नहीं होगा कोई
ਕਿਉਂ ਇਤਰਾਜ਼ ਹੋਊਗਾ? ਤੁਸੀਂ ਚਾਹੁੰਦੇ ਫਿਲਮ ਬਣਨੀ ਚਾਹੀਦੀ ਹੈ ਬਾਦਲ ਸਾਹਿਬ ਤੇ, ਪੰਜ ਵਾਰ ਮੁੱਖ ਮੰਤਰੀ ਬਾਦਲ ਸਾਹਿਬ ਤੇ ਕੈਪਟਨ ਸਾਹਿਬ ਤੇ ਬਣਨੀ ਚਾਹੀਦੀ ਹੈ? ਬਹੁਤ ਵੱਡੀ ਪਰਸਨੈਲਿਟੀ ਨੇ ਬਾਦਲ ਸਾਹਿਬ। ਮੈਂ ਇਹ ਤਾਂ ਦੇਖੋ, ਇਹ ਤਾਂ ਇੰਡੀਵਿਜੁਅਲ ਗੱਲਾਂ ਹੈਗੀਆਂ ਨੇ, ਬਟ ਹਾਂ ਬਾਦਲ ਸਾਹਿਬ ਦਾ ਕੱਦ ਬਹੁਤ ਵੱਡਾ ਹੈ, ਇਹ ਵੱਡਾ ਲੀਡਰ ਹੈ, ਪੰਜ ਵਾਰ ਮੁੱਖ ਮੰਤਰੀ ਰਹੇ ਹਨ। ਮਨਮੋਹਨ ਸਿੰਘ ਜੀ ਦਾ ਕੱਦ ਵੀ ਬਹੁਤ ਵੱਡਾ ਹੈ, ਇਹਦੇ 'ਚ ਵੀ ਕੋਈ ਦੋਰਾਏ ਨਹੀਂ ਹੈਗੀ। ਮੈਨੂੰ ਸਿਰਫ ਇੱਕੋ ਗੱਲ ਲੱਗਦੀ ਹੈ, ਇੱਥੇ ਕੋਈ ਰੌਲਾ ਨਹੀਂ। ਮਨਮੋਹਨ ਸਿੰਘ ਜੀ ਸਕਾਲਰ ਜਿਸ ਲੈਵਲ ਦੇ ਨੇ, ਪਾਰ ਐਕਸਲੈਂਸ ਨੇ ਉਹਨਾਂ ਦਾ ਐਡਮਿਨਿਸਟ੍ਰੇਸ਼ਨ, ਪਾਰ ਐਕਸਲੈਂਸ। ਜੋ ਵਿਚਲੀ ਗੱਲ ਇਹ ਲੱਗਦੀ ਹੈ ਕਿ ਇਹ ਐਕਸੀਡੈਂਟਲ ਕਹਿ ਕੇ ਕਿਤੇ ਉਹ ਪਾਰਟੀ ਦਾ ਮੈਕਨਿਜ਼ਮ ਕਿਤੇ ਸਾਹਮਣੇ ਆਉਂਦਾ ਪਿਆ ਵੀ ਜਿਹੜਾ ਉਹ ਜਿਹੜਾ ਉਹਨਾਂ ਕੰਟਰੋਲਿੰਗ ਪਾਵਰ ਬਣ ਕੇ ਜਿਹੜਾ ਉਹਨਾਂ ਨੇ ਕੰਮ ਕੀਤਾ, ਮੈਨੂੰ ਲੱਗਦਾ ਉਹਨਾਂ ਨੂੰ ਇਹਦਾ ਡਰ ਲੱਗਦਾ ਵੀ ਅਸੀਂ ਕਿਤੇ ਉਹਨਾਂ ਨੂੰ ਲੱਗਦਾ ਕਿ ਨਹੀਂ ਹੋ ਰਿਹਾ, ਕਿਉਂਕਿ ਮਨਮੋਹਨ ਸਿੰਘ ਜੀ ਦਾ ਕੁਝ ਘਟਣ ਵਾਲਾ ਨਹੀਂ ਹੈ। ਮਨਮੋਹਨ ਸਿੰਘ ਯਾਨੀ ਕਿ ਪਰਿਵਾਰ ਦੇ ਜਿਹੜੇ ਕੁਨਬਾ ਪ੍ਰਸਤੀ ਹੈਗੀ ਆ ਉਹ ਉਹਨਾਂ ਤੇ ਅਸਰ ਪਊਗਾ। ਬਸ ਉਹਨਾਂ ਨੂੰ ਲੱਗਦਾ ਕਿ ਅਸੀਂ ਐਕਸਪੋਜ਼ ਨਾ ਸਾਰੇ ਪੋਲੀਟੀਕਲ ਸਿਸਟਮ ਵਿੱਚ ਹੈ, ਦੇਖੋ ਸਾਰੇ ਪੋਲੀਟੀਕਲ ਸਿਸਟਮ ਵਿੱਚ, ਬਾਦਲ ਦੇ ਵਿੱਚ ਵੀ ਹੈ, ਸਾਰੇ ਪੋਲੀਟੀਕਲ ਸਿਸਟਮ ਵਿੱਚ ਵੀ ਹੈ। ਸਰਜੀਤ ਸਿੰਘ ਸੋਹਿਆ ਸਾਹਿਬ, ਲਾਸਟ ਕਮੈਂਟ ਮੈਨੂੰ ਤੁਹਾਡੇ ਚਾਹੀਦੇ। ਸਰਜੀਤ ਸਿੰਘ ਸੋਹਿਆ, ਅਨੁਪਮ ਖੇਰ ਸਾਹਿਬ ਤੋਂ ਜੋ ਪੁੱਛਿਆ ਸੀਗਾ ਮਨਮੋਹਨ ਸਿੰਘ ਜਦੋਂ ਇਹ ਫਿਲਮ ਦੇਖਣਗੇ ਤਾਂ ਉਹਨਾਂ ਦਾ ਪਹਿਲਾ ਰਿਐਕਸ਼ਨ ਕੀ ਹੋਊਗਾ? ਅਨੁਪਮ ਖੇਰ ਸਾਹਿਬ ਕਹਿੰਦੇ ਕਿ ਮਨਮੋਹਨ ਸਿੰਘ ਜਦੋਂ ਇਹ ਫਿਲਮ ਦੇਖਣਗੇ ਮੈਨੂੰ ਗੱਲ ਲਾਉਣਗੇ ਤੇ ਅਖੀਰ ਵਿੱਚ ਉਹ ਨਾਲੇ ਗੱਲ ਕਹੀ ਕਿ ਮੈਨੂੰ ਕਹਿਣਗੇ ਆਓ ਚਾਹ ਪੀਏ, ਤੇ ਚਾਹ ਤਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਨਾਲ ਜੁੜੀ ਹੋਈ ਹੈ। ਦੇਖੋ ਜੀ, ਜਦੋਂ ਉਹ ਮਿਲਣਗੇ ਮਨਮੋਹਨ ਸਿੰਘ ਜੀ ਕੀ ਕਹਿਣਗੇ, ਉਹ ਤਾਂ ਸਟੇਟਸਮੈਨ ਨੇ ਮਨਮੋਹਨ ਸਿੰਘ, ਤਾਂ ਉਹੀ ਉਹਨਾਂ ਨੂੰ ਪਤਾ ਕੀ ਕਹਿਣਗੇ। ਲੇਕਿਨ ਜੋ ਮੰਨਣਾ, ਮੇਰਾ ਮੰਨਣਾ ਹੈ ਅਤੇ ਸਾਡਾ ਸਾਰਿਆਂ ਦਾ ਮੇਰੇ ਖਿਆਲ 'ਚ ਇਹ ਕੰਸੈਂਸਸ ਹੈਗਾ ਕਿ ਇਹ ਮੂਵੀ ਜਿਹੜੀ ਹੈਗੀ ਹੈ ਇਹਨੂੰ ਕਨਸੀਵ ਹੈਗੀ ਹੈ ਉਹ ਬੀਜੇਪੀ ਨੇ ਕੀਤੀ ਹੈਗੀ ਹੈ, ਅਤੇ ਇਹਦੇ ਪ੍ਰੋਡਿਊਸਰ, ਫਾਈਨਾਂਸਰ, ਡਾਇਰੈਕਟਰ, ਐਕਟਰ, ਡਿਸਟ੍ਰੀਬਿਊਟਰ ਸਾਰੇ ਜਿਹੜੇ ਬੀਜੇਪੀ ਦੇ ਹੈਗੇ ਬੰਦੇ ਨੇ, ਅਤੇ ਬੀਜੇਪੀ ਨੇ ਇਹ ਫਿਲਮ ਸੋਨੀਆ ਗਾਂਧੀ ਨੂੰ, ਰਾਹੁਲ ਗਾਂਧੀ ਨੂੰ, ਡਾਕਟਰ ਮਨਮੋਹਨ ਸਿੰਘ ਨੂੰ ਅਤੇ ਕਾਂਗਰਸ ਪਾਰਟੀ ਨੂੰ ਬਦਨਾਮ ਕਰਕੇ ਬਣਾਈ ਹੈਗੀ ਹੈ, ਪੂਰਾ ਉਹਨਾਂ ਦਾ ਜਿਹੜੀ ਛਵੀ ਖਰਾਬ ਕਰਨ ਵਾਸਤੇ ਹੈਗੀ ਹੈ, ਬਦਨਾਮ ਕਰਨ ਵਾਸਤੇ ਹੈਗੀ ਹੈ। ਅਤੇ ਲੱਗਦਾ ਇਹ ਹੈ ਵੀ ਇਹਨਾਂ ਨੂੰ ਲੈਣੇ ਦੇ ਦੇਣੇ ਪੈ ਸਕਦੇ ਨੇ, ਉਲਟਾ ਪੈ ਸਕਦਾ ਇਹਨਾਂ 'ਤੇ। ਅਤੇ ਇਹ ਜੇ ਸੋਚ ਕੇ ਜਾ ਰਹੇ ਸੀ ਆਹ ਇਲੈਕਸ਼ਨ, ਇਹਨਾਂ ਇੱਦਾਂ ਜੇ ਘਟੀਆ ਹਰਕਤਾਂ ਕਰਕੇ ਇਲੈਕਸ਼ਨ ਜਿੱਤ ਜਾਵਾਂਗੇ, ਇਲੈਕਸ਼ਨ ਤਾਂ ਉਨੇ ਦਾ ਇਹ ਹਾਰ ਚੁੱਕੇ ਨੇ। ਔਲਖ ਸਾਹਿਬ, ਔਲਖ ਸਾਹਿਬ, ਸਿਆਸਤ ਤਾਂ ਚਲੋ ਆਪਦੇ ਤਰੀਕੇ ਨਾਲ ਸਭ ਕੁਝ ਦੱਸਦੀ ਪਈ ਹੈਗੀ ਹੈ ਕਿ ਜਿਹੜੇ ਸਿਨੇਮਾ, ਜਿਹੜਾ ਸਿਨੇਮਾ ਦੇ ਵਿੱਚ ਤੁਸੀਂ ਵਿਚਰਦੇ ਹੋ, ਜਿਹੜੇ ਫਿਲਮਾਂ ਤੁਸੀਂ ਪ੍ਰੋਡਿਊਸ ਕਰਦੇ ਹੋ, ਐਕਟਿੰਗ ਕਰਦੇ ਹੋ, ਉਹਨਾਂ 'ਤੇ ਕੋਈ ਅਸਰ ਪਊਗਾ? ਉਹਦੇ ਬਾਜ਼ਾਰ 'ਤੇ ਕੋਈ ਅਸਰ ਪਊਗਾ? ਨਹੀਂ, ਦੇਖੋ ਜੀ, ਸਿਨੇਮਾ ਦੇ ਵਿੱਚ ਤਾਂ ਕੋਈ ਵੀ ਫਿਲਮ ਹਾਲੀਵੁੱਡ ਦੀ ਲੱਗਦੀ ਹੈ, ਚਾਹੇ ਮਰਾਠੀ ਲੱਗਦੀ ਹੈ, ਚਾਹੇ ਗੁਜਰਾਤੀ ਲੱਗਦੀ ਹੈ, ਸਿਨੇਮੇ ਨੇ ਤਾਂ ਕੰਮ ਆ ਫਿਲਮ ਲਾਉਣਾ, ਹੈ ਨਾ ਜੀ? ਅਤੇ ਫਿਰ ਸਿਨੇਮਾ ਘਰ ਦੇ ਉੱਤੇ ਜਾ ਕੇ ਪ੍ਰਦਰਸ਼ਨ ਹੋ ਰਿਹਾ ਵੀ ਜੇ ਫਿਲਮ ਬੰਦ ਕਰਾਉਣੀ ਤਾਂ ਪ੍ਰਦਰਸ਼ਨ ਤਾਂ ਦੇਖੋ ਜਿਹੜੇ ਲੋਕ ਵਿਰੋਧ ਕਰ ਰਹੇ ਉਹ ਕਰਨਗੇ ਜੀ, ਅੱਗੇ ਵੀ ਫਿਲਮਾਂ ਦਾ ਵਿਰੋਧ ਹੁੰਦਾ ਕੋਈ ਵੀ ਲੱਗਦੀਆਂ, ਸਿੱਖ ਕਿਸਮ ਦੇ ਕੋਈ ਫਿਲਮਾਂ ਆਉਂਦੀਆਂ ਨੇ, ਕਿਸੇ ਵੀ ਆਪਾਂ ਪਹਿਲਾਂ ਵੀ ਡਿਬੇਟ ਕਰਦੇ ਹਾਂ, ਅਤੇ ਇਹਦਾ ਤਾਂ ਵਿਰੋਧ ਇਹਨਾਂ ਚੀਜ਼ਾਂ ਦਾ ਹੁੰਦਾ ਹੀ ਆ, ਕਿਉਂਕਿ ਕੋਈ ਚੰਗੀ ਚੀਜ਼ ਦੇ ਉੱਤੇ ਜੇ ਤੁਸੀਂ ਉਹਨੂੰ ਗਲਤ ਨੈਗੇਟਿਵ ਦਿਖਾਉਣੇ ਤਾਂ ਉਹਦਾ ਵਿਰੋਧ ਹੋਣਾ ਹੀ ਹੋਣਾ ਹੈ ਜੀ। ਇਸ ਕਰਕੇ ਹੁਣ ਇੱਥੇ ਵੀ ਜ਼ਿਆਦਾ ਵਿਰੋਧ ਹੀ ਹੋਇਆ? ਹਾਂ, ਹੋ ਹੀ ਰਿਹਾ ਜੀ, ਤੁਹਾਡੇ ਸਾਹਮਣੇ ਨੈਗੇਟਿਵ ਪਬਲਿਸਿਟੀ ਅਸਰ ਕਰੂਗੀ? ਕਰੂਗੀ ਜੀ, ਕਰੂਗੀ, ਕਰੂਗੀ, ਕਿਉਂਕਿ ਹਰ ਚੀਜ਼ ਨੈਗੇਟਿਵ ਪੋਜ਼ਿਟਿਵ ਬਣਿਆ ਹੋਇਆ ਤਾਂ ਉਹਦਾ ਅਸਰ ਵੀ ਹੁੰਦਾ ਜੀ। ਬਲਵੰਤ ਕੁੰਨੇ ਸਾਹਿਬ, ਲਾਸਟ ਕਮੈਂਟ ਤੁਹਾਡੇ ਜੀ। ਇੱਕ ਤੁਸੀਂ ਸੋਸ਼ਲ ਕ੍ਰਿਟਿਕ ਵੀ ਹੋ ਜੀ, ਜੇ ਸਮਾਜ ਦੇ ਆਈਨੇ ਨਾਲ ਦੇਖਿਆ ਜਾਵੇ, ਸਮਾਜ ਦੇ ਸ਼ੀਸ਼ੇ ਨਾਲ, ਛੱਡੋ ਸਿਆਸਤ ਦਾ ਸ਼ੀਸ਼ਾ ਜੀ ਜੀ ਜੀ, ਸਮਾਜ ਦੇ ਸ਼ੀਸ਼ੇ ਦੇ ਵਿੱਚ ਇਸ ਫਿਲਮ ਦਾ ਕੀ ਅਸਰ ਹੈ? ਇਸ ਫਿਲਮ ਦਾ ਮੈਨੂੰ ਇਹ ਲੱਗਦਾ ਕਿ ਟੀਵੀ ਡਿਬੇਟਸ ਤੱਕ ਸੀਮਤ ਨਾ ਰਹਿ ਜਾਵੇ, ਤੇ ਉਹ ਫਿਲਮ ਉਨੀ ਚੱਲੇ ਵੀ ਨਾ ਜਿੰਨਾ ਅਸੀਂ ਰੋਲਾ ਪਾਈ ਜਾਂਦੇ ਸਾਰੇ ਲੋਕ। ਨਹੀਂ, ਫਿਲਮ ਤਾਂ ਵੈਸੇ ਇਦਾਂ ਵੀ ਅੱਜ ਕੱਲ੍ਹ ਇਹ ਫਿਲਮ ਚੱਲ ਸਕਦੀ ਹੈ ਕਿਉਂਕਿ ਲੋਕਾਂ ਦੇ ਵਿੱਚ ਕਿਉਰਿਓਸਿਟੀ ਹੈਗੀ ਹੈ, ਲੇਕਿਨ ਸਮਾਜਿਕ ਤੌਰ ਤੇ ਸਰਟਨਲੀ ਇੱਕ ਚੀਜ਼ ਜ਼ਰੂਰ ਹੈ ਕਿ ਸੋਨੀਆ ਨੂੰ ਹਾਲਾਂਕਿ ਨੈਗੇਟਿਵ ਪੇਂਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਸੋਨੀਆ ਗਾਂਧੀ ਕਿਤੇ ਨਾ ਕਿਤੇ ਇੱਕ ਬੜਾ ਸਟਰੋਂਗ ਕਿਰਦਾਰ ਬਣ ਕੇ ਉਭਰੀ ਹੈ ਉਹ ਇਹ ਤਾਂ ਇਹ ਕਹਿ ਰਹੇ ਨੇ ਸਮਕਾਂ ਕਿ ਸੋਨੀਆ ਗਾਂਧੀ ਬਹੁਤ ਸਟਰੋਂਗ ਲੇਡੀ ਹੈ, ਅਤੇ ਲੇਡੀਜ਼ ਦਾ ਜਿਹੜਾ ਤੁਸੀਂ ਵੀ ਗੱਲ ਕੀਤੀ ਸੀ ਵੀ ਹੌਸਲਾ ਜਿਹੜਾ ਥੋੜ੍ਹਾ ਬੁਲੰਦ ਹੋ ਰਿਹਾ ਇਸ ਨੂੰ, ਉਹਦੇ 'ਚ ਕੋਈ ਬੁਰੀ ਗੱਲ ਨਹੀਂ, ਸਮਾਜਿਕ ਇਹਦਾ ਇਹ ਜ਼ਰੂਰ ਦੈਟ ਵੁਮੈਨ ਹੈਵ ਬੀਨ ਇੰਪਾਵਰਡ ਬਾਏ ਦਿਸ ਮੂਵੀ ਦੈਟ ਫੋਰ ਟੈਨ ਇਹ ਕਹਿਣਾ ਕਿ ਉਹ ਕੋਈ ਦੱਬੂ ਨੇ ਮਨਮੋਹਨ ਸਿੰਘ ਜੀ ਜਾਂ ਸੋਨੀਆ ਜੀ ਉਹਨੂੰ ਕੰਟਰੋਲ ਕਰਦੇ ਸੀ, ਰਿਮੋਟ ਕਰਦੇ ਸੀ, ਇਹ ਤਾਂ ਪਾਰਟੀਆਂ ਦੇ ਵਿੱਚ ਤੁਹਾਨੂੰ ਪਤਾ ਵੀ ਘਰਾਂ ਵਿੱਚ ਵੀ ਲੋਕ ਮਿਲਜੁਲ ਕੇ ਕੰਮ ਕਰਦੇ ਆ, ਪਾਰਟੀਆਂ ਦੇ ਵਿੱਚ ਜਦੋਂ ਸੋਨੀਆ ਗਾਂਧੀ ਕੋਈ ਛੋਟੇ ਕਿਰਦਾਰ ਜਾਂ ਛੋਟੇ ਕੱਦ ਦੀ ਲੇਡੀ ਨਹੀਂ ਹੈਗੀ, ਸ਼ੀ ਇਜ਼ ਹਰਸੈਲਫ ਅ ਹਿਊਜ ਸਾਈਜ਼ ਫਰੋਮ ਕਮਿੰਗ ਫਰੋਮ ਅ ਵੈਰੀ ਐਕਸਪੀਰੀਅੰਸ ਪੋਲੀਟੀਕਲ ਫੈਮਲੀ, ਉਹਦਾ ਆਪਣਾ ਕੱਦ ਵੀ ਬਹੁਤ ਵੱਡਾ ਹੈ। ਇਹ ਮੈਂ ਫਿਰ ਵੀ ਕਹਾਂਗਾ ਕਿ ਜਦ ਤੁਸੀਂ ਕਿਸੇ ਨੂੰ ਛੋਟਾ ਕਰਕੇ ਦਿਖਾਉਣਾ ਹੈ, ਦਿਖਾ ਸਕਦੇ ਹੋ, ਫਿਲਮ ਦੇ ਵਿੱਚ ਤਾਕਤ ਹੈ, ਵੱਡਾ ਵੀ ਕਰ ਸਕਦੇ ਹੋ, ਪਰ ਜੱਜ ਕਰਨਾ ਤੇ ਉਹਦੇ ਤੇ ਕ੍ਰਿਟਿਸਿਜ਼ਮ ਕਰਨਾ ਤੁਹਾਡੇ ਤੇ ਸਾਡੇ ਵਰਗੇ ਬੰਦਿਆਂ ਦਾ ਕੰਮ। ਚਲੋ ਠੀਕ ਹੈ, ਬਹੁਤ ਧੰਨਵਾਦ, ਅੱਜ ਬੜੀ ਸੰਜੀਦਾ ਚਰਚਾ ਹੋਈ ਹਰਜਿੰਦਰ, ਤੁਹਾਡਾ ਬਹੁਤ ਧੰਨਵਾਦ, ਸਵਾਇ ਸਾਹਿਬ ਤੁਹਾਡਾ ਬਹੁਤ ਧੰਨਵਾਦ, ਫੈਰੀ ਸੋਫਾ ਤੁਹਾਡਾ ਬਹੁਤ ਧੰਨਵਾਦ, ਬਲਵੰਤ ਗੁਰ ਨੇ ਤੁਹਾਡਾ ਬਹੁਤ ਧੰਨਵਾਦ, ਦਰਸ਼ਕ ਵੱਲੋਂ ਤੁਹਾਡਾ ਖਾਸ ਤੌਰ 'ਤੇ ਧੰਨਵਾਦ, ਤੁਸੀਂ ਆਪਣੇ ਫਿਲਮਾਂ ਦੇ ਰੋਜ਼ਾਨਾ ਦੇ ਵਿੱਚੋਂ ਵਕਤ ਕੱਢ ਕੇ ਆਉਂਦੇ ਹੋ ਅਤੇ ਸਾਨੂੰ ਚੰਗਾ ਲੱਗਦਾ। ਪਰਦਾ, ਪ੍ਰਧਾਨ ਮੰਤਰੀ ਅਤੇ ਪੋਲਿਟਿਕਸ, ਕੀ ਪਰਦਾ ਤੈਅ ਕਰੇਗਾ ਪੀਐਮ ਦਾ?
ਜੀ ਡੀ ਪੀ ਸਾਡੀ ਉੱਥੇ ਨਾ ਹੁੰਦੀ ਜੋ ਮਨਮੋਹਨ ਸਿੰਘ ਖਰਾ ਨੇ ਕੀਤਾ ਹੈਗਾ। ਆਰਥਿਕ ਤੌਰ 'ਤੇ ਜਿਹੜੇ ਪ੍ਰਧਾਨ ਮੰਤਰੀ ਦੇ ਕੰਮ ਹੈਗੇ ਉਸ ਨੂੰ ਅਸੀਂ ਨੀਵਾਂ ਕਰਕੇ ਨਹੀਂ ਦੇਖ ਸਕਦੇ। ਜੇ ਮਨਮੋਹਨ ਸਿੰਘ ਦੀ ਚੁੱਪੀ 'ਤੇ ਕਿਸੇ ਨੂੰ ਸਵਾਲ ਹੈਗੇ ਆ ਉਹ ਸਵਾਲ ਬਰਕਰਾਰ ਰਹਿਣਗੇ, ਕਿਉਂਕਿ ਮਨਮੋਹਨ ਸਿੰਘ ਕਦੇ ਕਦੇ ਸ਼ੇਰੋ ਸ਼ਾਇਰੀ ਵੀ ਕਰਦੇ ਰਹੇ ਆ ਅਤੇ ਆਪਦੀ ਕਿਤਾਬ ਵਿੱਚ ਵੀ ਉਹਨਾਂ ਨੇ ਜ਼ਿਕਰ ਕੀਤਾ ਹੈਗਾ। ਜਿਵੇਂ ਹਰਿੰਦਰ ਕੌਰ ਖਰਾ ਨੇ ਕਿਹਾ ਹੈਗਾ ਕਿ ਉਹ ਐਕਸੀਡੈਂਟਲ ਪੀ ਐੱਮ ਨਹੀਂ, ਉਹਨਾਂ ਨੇ ਤਾਂ ਖੁਦ ਮੰਨਿਆ ਕਿ ਐਕਸੀਡੈਂਟਲ ਐੱਫ ਐੱਮ ਵੀ ਉਹ ਬਣੇ ਹੈਗੇ ਆ। ਬਹੁਤ ਸਾਰੇ ਸਵਾਲ ਇਹੋ ਜਿਹੇ ਰਹਿਣਗੇ, ਪਰ ਇਹ ਪੋਲਿਟਿਕਸ ਜਿਹੜੀ ਕਿਹੜਾ ਐਕਸੀਡੈਂਟ ਕਰਨਾ ਚਾਹੁੰਦੀ ਹੈਗੀ ਆ ਇਸੇ ਨਜ਼ਰ ਤੁਸੀਂ ਰੱਖਣੀ ਆ। ਬਹੁਤ ਧੰਨਵਾਦ।